الحمد لله الحمد لله نحمده ونستعينه ونستغفره ونعوذ بالله من شرور أنفسنا ومن سيئات أعمالنا من يهده الله فلا مضل له ومن يضلله فلا هادي له أشهد أن لا إله إلا الله وحده لا شريك له وأشهد أن محمدًا عبده ورسوله أما بعد فأعوذ بالله السميع العليم من الشيطان الرجيم بسم الله الرحمن الرحيم اللهم صل على محمد وعلى آل محمد كما صليت على إبراهيم وعلى آل إبراهيم إنك حميد مجيد اللهم بارك على محمد وعلى آل محمد كما باركت على إبراهيم وعلى آل إبراهيم إنك حميد مجيد إن الله اشترى من المؤمنين أنفسهم وأموالهم بأن لهم الجنة يقاتلون في سبيل الله ہے سونے والے رب کو راضی کر کے سو کیا خبر نہ اٹھے صبح کو اور کیا خبر صبح بھی ہو نہیں اور تو ہو صبح کو زیر زمین
और तू खुशी के फूल लेगा कब तलक, तू यहाँ जिंदा रहेगा कब तलक। वह लंदन पेरिस के सपने छोड़ दे, बस अल्लाह ही से नाता जोड़ ले। मुख्तसर हम्दो सना तो बाद इमाम आजम इमाम कायनात जनाब मोहम्मद रसूलुल्लाह सल्लल्लाहु अलैहि व आलिहि वसल्लम दी ज़ात अक़दस व अतहर व आला व अलवास्ते हज़रत मोहतरम दोस्तों बुज़ुर्गो मुअज़्ज़ज़ात मुकर्रमात रूहानी इस्लामी माओ और बहनों, अल्लाह रब्बुल आलमीन जिस तरह सानू सबनो जामिया महजद सतार के अंदर इकट्ठे किया, मेरी दिली दुआ है कि अल्लाह पाक साढ़े सारे कबीरा सगीरा गुनाह माफ करके जन्नत के अंदर भी इकट्ठे मिल बैठना नसीब फरमाए। हजरत मोहतरम कुरान मजीद दी जड़ी आयत मुबारक तुसा अहबाब के सामने तिलावत की है, एदे अंदर अल्लाह रब्बुल आलमीन ने फरमाया मेरे रस्ते दे अंदर जाना कुर्बान करके मेरे रस्ते दे अंदर कट के जन्नत दे हकदार बन दे जावो। फिर नबी पाक दे ऐ ओ सहाबा जिन्ना इस दीन दे उतो जाना कुर्बान कर दितियां चल दे फिर दे इस दुनिया दे अंदर ते जनता दे अंदर ऐलान हो गए। नबी पाक दा सहाबी उमर दुनिया दे अंदर मौजूद ने, नबी पाक ने मेराज दी रात नबी पाक फरमांदे मैं वेखिया उमर एक सुरख रंग दा महल मैं देखिया, दिल कीता मैं अंदर जावां, अंदर जान लगा एक होर वजू कर रही मैं वापस आ गया। सोनिया अंदर चले जाना सी फरमाया तेरी गैरत ने मैनू अंदर ना जान दिता। उमर तू चलना दुनिया दे अंदर है तेरा महल मैं जन्नत दे अंदर आप देख करके आया। नबी पाक चल दे पे ने चलन दिया आवाजा आईया फरमाया कौन है जेड़ा मेरे तो अग्गे या पिछे चलदा प्या है, ऐ पाऊं दिया आवाजा आंदियां पईयां ने। जिब्रीले अमीन कहन लगे सोनिया तुहाडा सहाबी बिलाल चलदा जमीन दे ऊपर है जन्नत दे अंदर चलन दिया आवाजा आंदियां ने, ऐ ओ ने जिन्ना दे बारे दुनिया दे अंदर ने ते जनता दे अंदर इन्ना दे ऐलान हो गए। ऐने नबी पाक दे सहाबा वफादार सहाबा फिर इन्ना सहाबा ने अपनियां जाना कुर्बान कर दितियां, नबी पाक दा हुक्म आया अपनियां जाना निछावर कर दितियां। ऐ ओ सहाबा आइए जरा अल्लाह रब्बुल आलमीन दे कुरान ते गौर फरमाना। मेरी दिली दुआ है कि मैं जो कुछ बयान करा अल्लाह मेरे समेत सानू सारे अनु एदे ते अमल करन दी तौफीक अता फरमाए। सहाबा कौन सहाबा वफादार सहाबा नबी पाक दा हुक्म आवे जाना कुर्बान करन वाले सहाबा, केड़े सहाबा जिस्मानू जनाब छन्नी करवा लिता नबी दे हुक्म दे उतो, ऐ ओ वफादार सहाबा आज उठ करके कहंदा मौलाना कोई गल नहीं
ਅਗਰ ਮੈਂ ਦਾੜੀ ਰੱਖ ਲਵਾਂਗਾ ਠੀਕ ਹੈ, ਨਹੀਂ ਰੱਖਾਂਗਾ ਤੇ ਕੀ ਹੋਇਆ? ਮੌਲਾਨਾ ਨਮਾਜ਼ ਪੜ੍ਹ ਲਾਂਗਾ ਤੇ ਠੀਕ ਹੈ, ਨਹੀਂ ਪੜ੍ਹਾਂਗਾ ਤੇ ਕੀ ਹੋ ਗਿਆ? ਵੇਖ ਸਹਾਬਾ ਕਿਹੜੇ ਸਹਾਬਾ ਜਵਾਨੀਆਂ ਇਸ ਦੀਨ ਦੇ ਉੱਤੋਂ ਕੁਰਬਾਨ ਕਰ ਦਿੱਤੀਆਂ। ਆਈਏ ਜ਼ਰਾ ਅੱਲਾਹ ਰੱਬੁਲ ਆਲਮੀਨ ਦੇ ਕੁਰਾਨ ਤੇ ਗੌਰ ਫਰਮਾਨਾ। ਅੱਲਾਹ ਰੱਬੁਲ ਆਲਮੀਨ ਨੇ ਆਪਣੇ ਪਿਆਰੇ ਕੁਰਾਨ ਮਜੀਦ ਦੇ ਅੰਦਰ ਐਲਾਨ ਫਰਮਾਇਆ ਇਨਲਾਹ ਅਸ਼ਤਰਾ ਮਿਨਲ ਮੁਮਿਨੀਨਾ ਅਨਫੁਸਹੁਮ ਵਅਮਵਾਲਹੁਮ ਬਿਅੰਨਲਹੁਮੁਲ ਜੰਨਾ ਯੁਕਾਤਿਲੂਨਾ ਫੀ ਸਬੀਲਿਲ ਲਾ। ਇਹ ਕੌਣ ਨੇ? ਨਬੀ ਪਾਕ ਦੇ ਸਹਾਬਾ, ਵਫਾਦਾਰ ਸਹਾਬਾ, ਨਬੀ ਪਾਕ ਦਾ ਹੁਕਮ ਆਵੇ ਜਾਨਾ ਕੁਰਬਾਨ ਕਰਨ ਵਾਲੇ ਸਹਾਬਾ, ਇਹਨਾਂ ਦੇ ਬਾਰੇ ਕੁਰਾਨ ਕਹਿੰਦਾ ਇਨਮਾ ਕਾਨਾ ਕੌਲਲ ਮੁਮਿਨੀਨਾ ਇਜ਼ਾਦਾ ਇਲਲਾਹ ਵਰਸੂਲਹੀ ليحكم بينهم أن يقولوا سمعنا وأطعنا سمعنا وأطعنا ده مطلب کی یہ حکم آیا نالی کہندے اسی جان قربان کرن واسطے تیارا نبی دا حکم آوے جانا قربان کرن واسطے تیار ہو جان والے صحابہ وفادار صحابہ میرے پیغمبر انج خانے کا ਕਾਬਾ ਦੇ ਨਾਲ ਟੇਕ ਲਗਾ ਕੇ ਬੈਠੇ ਹੋਏ ਨੇ। ਆਉਣ ਵਾਲਾ ਨਬੀ ਪਾਕ ਦਾ ਇੱਕ ਸਹਾਬੀ ਆਉਂਦਾ ਹੈ, ਇਹਨਾਂ ਦਾ ਨਾਮ ਹਜ਼ਰਤ ਖਬਾਬ ਹੈ। ਆ ਕੇ ਨਬੀ ਪਾਕ ਨੂੰ ਕਹਿੰਦੇ ਸੋਹਣਿਆ, ਇੰਜ ਖਾਨਾ ਕਾਬਾ ਦੇ ਨਾਲ ਨਬੀ ਪਾਕ ਨੇ ਟੇਕ ਲਗਾਈ ਹੋਈ ਹੈ, ਨਬੀ ਪਾਕ ਦਾ ਸਰ ਮੁਬਾਰਕ ਖਾਨਾ ਕਾਬਾ ਦੇ ਨਾਲ ਲੱਗਾ ਹੋਇਆ ਹੈ, ਇੰਜ ਬੈਠੇ ਹੋਏ ਨੇ। ਆ ਕੇ ਨਬੀ ਪਾਕ ਨੂੰ ਕਹਿੰਦੇ ਮੈਂ ਤੇ ਇੰਜ ਕਿਹਾ ਕਰਨਾ ਖਾਨਾ ਕਾਬਾ ਵੀ ਸੋਹਣਾ। ਜਦੋਂ ਨਬੀ ਪਾਕ ਨੇ ਟੇਕ ਲਗਾਈ ਹੈ ਖਾਨੇ ਕਾਬਾ ਨੂੰ ਤੇ ਚਾਰ ਚੰਨ ਲੱਗ ਗਏ ਹੋਣਗੇ, ਇੰਜ ਨਬੀ ਪਾਕ ਦੇ ਨਬੀ ਪਾਕ ਇੰਜ ਬੈਠੇ ਹੋਏ ਨੇ। ਇਸ ਕਰਕੇ ਮੈਂ ਦੁਆ ਕਰਦਾ ਜਾਵਾਂ, ਅੱਲਾਹ ਅਸੀਂ ਜਿਤਨੇ ਬੈਠੇ ਹਾਂ ਅੱਲਾਹ ਸਾਨੂੰ ਸਾਰਿਆਂ ਨੂੰ ਮੱਕੇ ਤੇ ਮਦੀਨੇ ਦੀਆਂ ਹਾਜ਼ਰੀਆਂ ਨਸੀਬ ਫਰਮਾ। ਅਸੀਂ ਜਿਤਨੇ ਬੈਠੇ ਹਾਂ, ਪੁੱਛੋ ਭਾਈ ਅਬਦੁਲ ਰਸ਼ੀਦ ਸਾਹਿਬ ਆਏ ਨੇ ਤੇ ਦਿਲ ਤੜਪ ਰਹਿੰਦਾ ਕਿ ਉਹ ਦਿਨ ਫਿਰ ਆਵੇ, ਮੈਂ ਫਿਰ ਬੈਤੁੱਲਾ ਦੇ ਅੰਦਰ ਜਾਵਾਂ। ਇਸ ਕਰਕੇ ਮੈਂ ਕਿਆ ਕਰਨਾ? ਅੱਲਾ ਤੇਰਾ ਘਰ ਵੇਖਾਂ, ਤੇਰਾ ਦਰ ਵੇਖਾਂ, ਤੇਰੇ ਘਰ ਵਿੱਚ ਰੱਖ ਰੱਖ ਮੈਂ ਸਰ ਵੇਖਾਂ, ਜਿੱਥੇ ਇੱਕ ਨਮਾਜ਼ ਦੀ ਲੱਖ ਬਣਦੀ ਉੱਥੇ ਉਮਰਨ ਗਾਨ ਨੂੰ ਜੀ ਕਰਦਾ। ਅੱਲਾ ਮੁੱਦਤ ਹੋ ਗਈ ਆ ਸਿੱਖਦਿਆਂ ਨੂੰ, ਜੋਗੀ ਸੰਗ ਬਣਾਨ ਨੂੰ ਜੀ ਕਰਦਾ। ਮੌਲਾ ਤੇਰੇ ਘਰ ਦੇ ਦੁਆਲੇ ਨਸ ਨਸ ਕੇ
ਹੁਣ ਫੇੜੀਆਂ ਪਾਨ ਨੂੰ ਜੀ ਕਰਦਾ। ਨਬੀ ਪਾਕੰਜ ਖਾਨੇ ਕਾਬਾ ਦੇ ਨਾਲ ਟੇਕ ਲਗਾ ਕੇ ਬੈਠੇ ਹੋਏ ਨੇ। ਹਜ਼ਰਤ ਖੁਬਾਬ ਆ ਕੇ ਕਹਿੰਦੇ ਸੋਹਣਿਆ, ਕਿੰਨੀ ਦੇਰ ਸਾਨੂੰ ਇੰਨਾ ਮੁਸ਼ਕਲਾਂ ਦੇ ਅੰਦਰ ਹੀ ਜ਼ਿੰਦਗੀਆਂ ਗੁਜ਼ਾਰਨੀਆਂ ਪੈਣਗੀਆਂ। ਆ ਕੇ ਸਾਡੇ ਘਰਾਂ ਦੇ ਅੰਦਰ ਸਾਡੇ ਸਾਹਮਣੇ ਮਾਂ ਬਾਪ ਨੂੰ ਮਾਰ ਦਿੱਤਾ ਜਾਂਦਾ, ਸਾਡੇ ਸਾਹਮਣੇ ਆ ਕੇ ਬੱਚਿਆਂ ਨੂੰ ਜ਼ਿਬਾਹ ਕਰ ਦਿੱਤਾ ਜਾਂਦਾ। ਨਬੀ ਪਾਕ ਫਰਮਾਉਂਦੇ ਖੁਬਾਬ, ਕਿਆ ਤੇਰੇ ਸਾਹਮਣੇ ਪਹਿਲੇ ਲੋਕਾਂ ਦੀਆਂ ਤਰੀਖਾਂ ਨਹੀਂ ਹੈ ਕਿ ਉਹਨਾਂ ਨੂੰ ਖੜਾ ਕੀਤਾ ਜਾਂਦਾ ਜਿਸਮ ਦੇ ਅੰਦਰ, ਲੋਹੇ ਦਾ ਆੜਾ ਮਾਰ ਕੇ ਜਿਸਮ ਦਾ ਖੂਨ ਤੇ ਹੱਡੀਆਂ ਤੇ ਮਾਸ ਅਲੱਗ ਅਲੱਗ ਕਰ ਦਿੱਤੇ ਜਾਂਦੇ? ਕਿਆ ਤੂੰ ਉਹਨਾਂ ਦੇ ਬਾਰੇ ਨਹੀਂ ਪੜਿਆ? ਫਿਰੌਨ ਦੇ ਘਰ ਦੇ ਅੰਦਰ ਰਹਿਣ ਵਾਲੀ ਉਹਦੀ ਬੀਵੀ, ਉਹਦੇ ਤੇ ਕਿਤਨਾ ਜ਼ੁਲਮ ਕੀਤਾ ਗਿਆ ਹੈ। ਇੰਜ ਨਬੀ ਪਾਕ ਗੱਲਾਂ ਕਰਦੇ, ਹਜ਼ਰਤ ਖੁਬਾਬ ਫਰਮਾਉਂਦੇ, ਸੋਹਣਿਆ ਜਾਨ ਜਾਂਦੀ ਹੈ ਚਲੀ ਜਾਵੇ, ਇਸ ਦੀਨ ਦੇ ਉੱਤੇ ਆਜ ਨਹੀਂ ਨਾ ਆਮ ਦਵਾਂਗੇ, ਉੱਠ ਕੇ ਚਲੇ ਜਾਂਦੇ। ਨਬੀ ਪਾਕ ਦੇ ਸਹਾਬੀ ਨੂੰ ਕੱਟ ਦਿੱਤਾ ਜਾਂਦਾ। ਇਸੇ ਤਰ੍ਹਾਂ ਨਬੀ ਪਾਕ ਦਾ ਇੱਕ ਹੋਰ ਸਹਾਬੀ, ਪੂਰੇ ਦਾ ਪੂਰਾ ਘਰਾਨਾ ਜਿਹੜਾ ਤਿੰਨ ਅਫਰਾਦ ਉੱਪਰ ਮੌਜੂਦ ਹੈ, ਉਹਨਾਂ ਦੇ ਅੰਦਰ ਹਜ਼ਰਤ ਅੰਮਾ ਜੀ ਸੁਮੱਈਆ, ਹਜ਼ਰਤ ਅੰਮਾ ਜੀ ਸੁਮੱਈਆ ਦਾ ਬੇਟਾ ਤੇ ਉਹਨਾਂ ਦਾ ਸ਼ੋਹਰ ਹੈ। ਉਹਨਾਂ ਦੇ ਸ਼ੋਹਰ ਨੂੰ ਅਬੂ ਜਾਲ ਆਉਂਦਾ, ਇੰਜ ਜ਼ਮੀਨ ਦੇ ਉੱਪਰ ਲਟਾ ਕੇ ਪੇਟ ਤੇ ਖੜੇ ਹੋ ਕੇ ਉਛਲਦਾ ਜਾਂਦਾ ਪਿਆ ਹੈ। ਨਬੀ ਪਾਕ ਦਾ ਗੁਜ਼ਰ ਹੁੰਦਾ, ਚੀਖੋ ਪੁਕਾਰ ਦੀਆਂ ਆਵਾਜ਼ਾਂ ਆਈਆਂ। ਨਬੀ ਪਾਕ ਫਰਮਾਉਂਦੇ, ਇਸ ਬਿਰ ਯਾ ਆਲੇ ਯਾਸਰ, ਆਲੇ ਯਾਸਰ ਵਾਲੇ ਉਹ ਸਬਰ ਕਰਿਆ ਜੇ, ਸਬਰ ਕਰਿਆ ਜੇ, ਅੱਲਾ ਨੇ ਤੁਹਾਡੇ ਵਾਸਤੇ ਜੰਨਤ ਤਿਆਰ ਕਰ ਦਿੱਤੀ ਹੈ, ਕਹਿ ਕੇ ਗੁਜ਼ਰ ਜਾਂਦੇ ਨੇ। ਉਹਨਾਂ ਜ਼ੁਲਮਾਂ ਦੇ ਅੰਦਰ ਉਹਨਾਂ ਦਾ ਸ਼ੋਹਰ ਦੁਨੀਆਂ ਛੱਡ ਕੇ ਚਲਾ ਜਾਂਦਾ, ਮਾਂ ਰਹਿ ਜਾਂਦੀ ਹੈ ਤੇ ਬੇਟਾ ਰਹਿ ਜਾਂਦਾ। ਮਾਂ ਨੂੰ ਹਜ਼ਰਤ ਅੰਮਾ ਜੀ ਸੁਮੱਈਆ ਨੂੰ ਕਹਿੰਦੇ, ਤੂੰ ਕਲਮਾ ਛੱਡ ਦੇ। ਫਰਮਾਉਂਦੀਆਂ, ਨਹੀਂ ਨਾ ਛੱਡਾਂਗੇ। ਕਹਿਣ ਲੱਗੇ, ਸੁਮੱਈਆ ਮੌਕਾ ਹੀ ਕਲਮਾ ਛੱਡ ਦੇ, ਨਹੀਂ ਤੇ ਉਹੀ ਹਾਲ ਕਰਾਂਗੇ ਜਿਹੜਾ ਤੇਰੇ ਸ਼ੋਹਰ ਦਾ ਕੀਤਾ। ਫਰਮਾਉਂਦੀਆਂ ਨੇ, ਮਰ ਤੇ ਸਕਨੀਆਂ, ਕੱਟ ਤੇ ਸਕਨੀਆਂ, ਮਗਰ ਕਲਮਾ ਨਹੀਂ ਉਹ ਛੱਡ ਸਕਦੇ। ਘਰ ਦੇ ਅੰਦਰ ਹਜ਼ਰਤ ਅੰਮਾ ਜੀ ਸੁਮੱਈਆ ਨੂੰ ਲਿਜਾ ਕੇ ਚੌਂਕ ਦੇ ਅੰਦਰ ਖੜਾ ਕਰ ਦਿੱਤਾ ਜਾਂਦਾ, ਲੋਕਾਂ ਦਾ ਮਜਮਾ ਲਗਾ ਲਿੱਤਾ ਜਾਂਦਾ। ਸੱਜੇ ਖੱਬੇ ਲੋਕ ਆ ਕੇ ਕਹਿਣ ਲੱਗੇ, ਸੁਮੱਈਆ ਕਲਮਾ ਛੱਡ ਦੇ, ਨਹੀਂ ਤੇ ਤੈਨੂੰ ਅਸੀਂ ਮਾਰ ਛੱਡਾਂਗੇ। ਮਾਂ ਜੀ ਫਰਮਾਉਂਦੀਆਂ ਨੇ, ਜਾਨ ਜਾਂਦੀ ਏ ਚਲੀ ਜਾਵੇ, ਕੱਟ ਤੇ ਸਕਨੀਆਂ, ਮਰ ਤੇ ਸਕਨੀਆਂ, ਮਗਰ ਕਲਮਾ ਨਹੀਂ ਉਹ ਛੱਡ ਸਕਦੇ। ਇੰਜ ਹਜ਼ਰਤ ਅੰਮਾ ਜੀ ਸੁਮੱਈਆ ਨੂੰ ਬੜੇ ਚੌਂਕ ਦੇ ਅੰਦਰ ਬੜਹਨਾ ਕਰ ਦਿੱਤਾ ਜਾਂਦਾ। ਯਾਰ ਦੇਖ ਤੇ ਸਹੀ ਨਾ ਤਰੀਖੇ ਸਹਾਬਾ, ਤਰੀਖੇ ਸਹਾਬੀਆਤ ਵੇਖ ਤੇ ਸਹੀ ਨਾ, ਅੱਜ ਤੂੰ ਮੈਂ ਆਪਣੇ ਆਪਣੇ ਕੰਮਾਂ ਦੇ ਅੰਦਰ ਟਿਕ ਟੋਕ ਬਣਾ ਲਿੱਤੀ, ਠੀਕ ਹੈ, ਅਸੀਂ ਟਿਕ ਟੋਕ ਦੇ ਉੱਤੇ ਆਪਣੀਆਂ ਵੀਡੀਓ ਸੁੱਟ ਲਿੱਤੀਆਂ, ਠੀਕ ਨੇ, ਯੂਟਿਊਬ ਚੈਨਲ ਚਲਾ ਲਿੱਤੇ ਤੇ ਠੀਕ ਹੈ, ਨਮਾਜ਼ ਜਾਂਦੀ ਹੈ ਚਲੀ ਜਾਵੇ ਕੋਈ ਪਰਵਾਹ ਨਹੀਂ। ਯਾਰਾਂ ਦੋਸਤਾਂ ਦੀ ਮਹਿਫਲ ਲੱਗੀ ਹੋਈ ਹੈ, ਯਾਰਾਂ ਨੇ ਕਿਹਾ ਫਿਲਮ ਵੇਖਣੀ ਹੈ, ਫਿਲਮ ਵੇਖਣ ਚਲਾ ਗਿਆ। ਫੱਜਰ ਗੁਜ਼ਰਦੀ ਹੈ, ਸੌ ਕੇ ਗੁਜ਼ਰ ਜਾਵੇ ਕੋਈ ਪਰਵਾਹ ਨਹੀਂ, ਫੱਜਰ ਪੜਾ
ਪੜਾਵੇ ਤੇ ਮੌਲਵੀ ਪੜਾਵੇ, ਜ਼ੋਹਰ ਅਸਰ ਮਗਰਬ ਇਸ਼ਾ ਪੜੇ ਤੇ ਪੜਾਵੇ ਤੇ ਮੌਲਵੀ ਪੜਾਵੇ, ਤਨਖਾਵਾਂ ਜੋ ਲੈਂਦੇ ਨੇ। ਅਸੀਂ ਕੱਟੋ ਜਾਈਏ ਮਸੀਤਾਂ ਦੇ ਅੰਦਰ, ਉਹਨਾਂ ਸਹਾਬੀਆਂ ਤੇ ਸਹਾਬੀਆਂ ਤੇ ਸਹਾਬਾ ਦੀਆਂ ਜ਼ਿੰਦਗੀਆਂ ਵੇਖ ਲੈ। ਅੰਮਾ ਜੀ ਸੁਮੱਈਆ ਨੂੰ ਚੌਂਕ ਦੇ ਅੰਦਰ ਬੜਹਨਾ ਕਰ ਦਿੱਤਾ ਜਾਂਦਾ, ਕਹਿਣ ਲੱਗੇ ਕਲਮਾ ਛੱਡ ਦੇ ਫਰਮਾਉਂਦੀਆਂ, ਮਰ ਦੇ ਸਕਨੀਆਂ ਕੱਟ ਦੇ ਸਕਨੀਆਂ, ਮਗਰ ਮੈਂ ਕਲਮਾ ਨਹੀਂ ਛੱਡਾਂਗੇ। ਇੰਜ ਜਨਾਬ ਦੋ ਊਂਠਾਂ ਨੂੰ ਮੰਗਵਾਇਆ ਜਾਂਦਾ, ਸੱਜੀ ਲੱਤ ਸੱਜੇ ਊਂਟ ਦੇ ਨਾਲ ਬੰਨ ਦਿੱਤੀ ਜਾਂਦੀ ਏ, ਖੱਬੀ ਲੱਤ ਖੱਬੇ ਊਂਟ ਦੇ ਨਾਲ ਬੰਨ ਦਿੱਤੀ ਜਾਂਦੀ ਏ। ਕਹਿਣ ਲੱਗੇ ਆਖਰੀ ਮੌਕਾ ਕਲਮਾ ਛੱਡ ਦੇ ਤੇ ਰੋਂਦੀਆਂ ਪਈਆਂ ਨੇ, ਰੋਂਦਿਆਂ ਰੋਂਦਿਆਂ ਮੁਸਕੁਰਾਉਣ ਲੱਗ ਪਈਆਂ, ਕਹਿੰਦੀਆਂ ਕੀ ਨੇ ਅੱਲਾਹ ਆਪਣੀ ਜੰਨਤ ਦੇ ਦੇਈ। ਰੋਂਦੀਆਂ ਰੋਂਦੀਆਂ ਮੁਸਕੁਰਾਉਣ ਲੱਗ ਪੈਂਦੀਆਂ, ਹੱਸਣ ਲੱਗ ਪੈਂਦੀਆਂ, ਅੱਖਾਂ ਦੇ ਅੰਦਰੋਂ ਆਂਸੂ ਨਿਕਲਦੇ ਪਏ ਨੇ, ਖੁਸ਼ੀ ਦੇ ਆਂਸੂ ਬਣ ਜਾਂਦੇ ਨੇ। ਹਜ਼ਰਤ ਅੰਮਾ ਜੀ ਸੁਮੱਈਆ ਦੀਆਂ ਲੱਤਾਂ ਊਂਠਾਂ ਦੇ ਨਾਲ ਬੰਨੀਆਂ ਜਾਂਦੀਆਂ, ਸੱਜੇ ਪਾਸੇ ਵਾਲੇ ਊਂਠ ਨੂੰ ਡੰਡੇ ਮਾਰਦੇ, ਸੱਜੇ ਪਾਸੇ ਵਾਲਾ ਊਂਠ ਸੱਜੇ ਨੱਸ ਗਿਆ, ਖੱਬੇ ਪਾਸੇ ਵਾਲਾ ਊਂਠ ਖੱਬੇ ਨੱਸ ਗਿਆ, ਲੱਤਾਂ ਵਾਲੀ ਸਾਈਡ ਤੋਂ ਜਿਸਮ ਦੇ ਦੋ ਹਿੱਸੇ ਹੋ ਜਾਂਦੇ ਨੇ, ਅੱਧਾ ਸੱਜੇ ਚਲਾ ਗਿਆ, ਅੱਧਾ ਖੱਬੇ ਚਲਾ ਗਿਆ। ਹਜ਼ਰਤ ਅੰਮਾ ਜੀ ਸੁਮੱਈਆ ਦੇ ਜਿਸਮ ਦੇ ਦੋ ਹਿੱਸੇ ਹੋ ਗਏ। ਐਸ ਦੀਨ ਤੇ ਆਜ ਨਾ ਆਮ ਦਿੱਤੀ, ਜਾਨ ਕੁਰਬਾਨ ਕਰਕੇ ਚਲੀਆਂ ਗਈਆਂ। ਅੱਜ ਦੀ ਉੱਠ ਕਰਕੇ ਕਹਿੰਦੀ ਮੌਲਾਨਾ ਮੈਂ ਪੜ੍ਹਦਾ ਕਿਸ ਤਰ੍ਹਾਂ ਕਰਾਂ, ਮੈਂ ਤੇ ਅਪ ਟੂ ਡੇਟ ਹਾਂ, ਮੈਂ ਤੇ ਲਾਹੌਰ ਯੂਨੀਵਰਸਿਟੀ ਤੋਂ ਪੜ੍ਹੀ ਆ, ਪੰਜਾਬ ਯੂਨੀਵਰਸਿਟੀ ਦੀਆਂ ਡਿਗਰੀਆਂ ਲਿਤੀਆਂ, ਅਗਰ ਮੈਂ ਪੜ੍ਹਦਾ ਹੀ ਕਰਨਾ ਸੀ ਤੇ ਇਤਨੀ ਤਲੀਮ ਹਾਸਲ ਕਰਨ ਦਾ ਕਿਆ ਫਾਇਦਾ। ਵੇਖ ਤੇ ਸਹੀ ਨਾ ਮਾਂ ਜੀ ਸੁਮੱਈਆ ਜਾਨ ਦੇ ਕੇ ਚਲੀਆਂ ਗਈਆਂ, ਦੀਨ ਤੇ ਆਜ ਨਹੀਂ ਉਹ ਆਮ ਦਿੱਤੀ, ਅੱਜ ਦੀਨ ਨੂੰ ਮਜ਼ਾਕ ਨਾ ਬਣਾਇਆ ਕਰਨਾ, ਜੋ ਦਿਲ ਕੀਤਾ ਇੰਜ ਨਾ ਕਿਆ ਕਰ, ਕੋਈ ਗੱਲ ਨੀ ਮੌਲਵੀ ਦੀਨ ਮੁਸ਼ਕਲ ਕੀਤਾ, ਦੀਨ ਤੇ ਬੜਾ ਆਸਾਨ ਹੈ, ਜੋ ਦਿਲ ਕੀਤਾ ਕਰਦਾ ਫਿਰੇ। ਇੱਕੋ ਇੱਕ ਬੇਟਾ ਹੈ, ਉਹਦੇ ਵੀ ਵਿਆਹ ਦੇ ਉੱਤੇ ਅਗਰ ਬੈਂਡ ਵਾਜਾ ਨੀ ਲੈ ਕੇ ਜਾਣਾ ਤੇ ਦੱਸੋ ਕਿਆ ਫਾਇਦਾ। ਲੋਕ ਕਹਿਣਗੇ ਕਿ ਇਹਦਾ ਇੱਕੋ ਹੀ ਮੁੰਡਾ ਸੀ, ਇੰਜ ਵਿਆਹ ਗਿਆ ਹੈ ਜੰਜ ਫੋਤਗੀ ਹੋਈ ਹੈ, ਫੋਤਗੀ ਦੀ ਤਰ੍ਹਾਂ ਗਏ ਨੇ। ਯਾਰ ਲੋਕ ਗੱਲਾਂ ਕਰਦੇ ਨੇ ਕਰਦੇ ਰਹਿਣ, ਨਬੀ ਪਾਕ ਦੀਆਂ ਹਦੀਸਾਂ ਅਪਣਾਇਆ ਕਰਨਾ, ਨਬੀ ਪਾਕ ਦੀਆਂ ਸੁਨਤਾਂ ਦੇ ਨਾਲ ਪਿਆਰ ਕਰਿਆ ਕਰ। ਨਬੀ ਪਾਕ ਫਰਮਾਉਂਦੇ ਨੇ ਕਸੋ ਸ਼ਾਰਿਬ ਆਪਣੀਆਂ ਲਬਾਂ ਆਪਣੀਆਂ ਮੁੱਛਾਂ ਨੂੰ ਠੀਕ ਕਰਿਆ ਕਰੋ, ਵਾ ਫੁੱਲੂਹਾ ਆਪਣੀਆਂ ਦਾੜੀਆਂ ਨੂੰ ਮਾਫ ਕਰ ਛੱਡੋ। ਅੱਜ ਤੂੰ ਦਾੜੀ ਦਾ ਕਤਲ ਕਰਕੇ ਕਲੀਮ ਸ਼ੇਵ ਕਰਕੇ ਗਲੀਆਂ 'ਚ ਆਨਾ, ਦਾੜੀ ਨੂੰ ਗੰਦੀਆਂ ਨਾਲੀਆਂ ਦੇ ਅੰਦਰ ਸੁੱਟ ਕੇ ਕਹਿਣਾ ਮੈਂ ਆਸ਼ਕੇ ਰਸੂਲ ਹਾਂ, ਮੈਂ ਮੁਹੱਬਤੇ ਰਸੂਲ ਹਾਂ, ਮੈਂ ਨਬੀ ਨਾਲ ਮੁਹੱਬਤ ਕਰਨ ਵਾਲਾ, ਪਿਆਰ ਕਰਨ ਵਾਲਾ ਹੈ। ਵੇ ਆਪਣੇ ਮੂੰਹ ਤੇ ਹੱਥ ਮਾਰਨਾ, ਹੱਥ ਮਾਰ ਕੇ ਕਹਿੰਦਾ ਦਾੜੀ ਕੋਈ ਨੀ ਮਗਰ ਮੈਂ ਪਿਆਰ ਕਰਨ ਵਾਲਾ, ਮੁਹੱਬਤ ਕਰਨ ਵਾਲਾ। ਪਿਆਰ ਕਰਨਾ ਤੇ ਨਬੀ ਪਾਕ ਦੀ ਸੁਨਤ ਨੂੰ ਆਪਣੇ ਚਿਹਰੇ ਤੇ ਸਜਾ ਲੈ, ਨਬੀ ਦੀ ਸੁਨਤ ਦਾੜੀ ਦਾੜੀ ਨੂੰ ਰੱਖ ਲੈ। ਯਾਰ ਇਸ ਦੀਨ ਦੇ ਵਾਸਤੇ ਸਹਾਬਾ ਨੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ, ਜਿੱਥੇ ਸਹਾਬਾ ਨੇ ਕੀਤੀਆਂ ਉੱਥੇ ਨਬੀ ਪਾਕ ਦਾ ਇਹ ਚੱਚਾ ਵੀ ਹੈ।
ਨਬੀ ਪਾਕ ਨੇ ਜਿਸ ਦਾਈ ਦਾ ਦੁੱਧ ਪੀਤਾ ਉਸੇ ਦਾਈ ਦਾ ਇੰਨਾ ਵੀ ਦੁੱਧ ਪੀਤਾ। ਇਹਨਾਂ ਦਾ ਨਾਮ ਹਜ਼ਰਤ ਅਮੀਰ ਹਮਜ਼ਾ। ਇਹਨਾਂ ਦੀ ਸ਼ਹਾਦਤ ਉਹਦ ਦੇ ਮੈਦਾਨ ਦੇ ਅੰਦਰ ਹੁੰਦੀ ਹੈ। ਨਬੀ ਪਾਕ ਫਰਮਾਉਂਦੇ ਨੇ ਅਸਾਦ ਅੱਲਾਹ ਵਾ ਅਸਾਦ ਰਸੂਲ ਹੀ। ਇਹ ਮੇਰਾ ਚਾਚਾ ਅੱਲਾਹ ਦਾ ਤੇ ਮੇਰਾ ਸ਼ੇਰ ਹੈ, ਅੱਲਾਹ ਦਾ ਸ਼ੇਰ ਤੇ ਮੇਰਾ ਸ਼ੇਰ। ਚਾਚੇ ਦੇ ਬਾਰੇ ਨਬੀ ਪਾਕ ਨੇ ਫਰਮਾਇਆ। ਇੱਕ ਮੌਕੇ ਤੇ ਨਬੀ ਪਾਕ ਫਰਮਾਉਂਦੇ ਲੋਕੋ, ਮੈਂ ਆਪਣੀਆਂ ਅੱਖਾਂ ਨਾਲ ਆਪਣੇ ਬਾਪ ਦਾ ਚਿਹਰਾ ਨਹੀਂ ਜੇ ਦੇਖਿਆ, ਮਗਰ ਲੋਕ ਦੱਸਦੇ ਤੇਰੇ ਬਾਪ ਦਾ ਤੇ ਤੇਰੇ ਚਾਚੇ ਦਾ ਚਿਹਰਾ ਮਿਲਦਾ ਜੁਲਦਾ ਸੀ। ਇਸ ਕਰਕੇ ਬਾਪ ਦਾ ਚਿਹਰਾ ਤੇ ਨਹੀਂ ਨਾ ਵੇਖਿਆ, ਚਾਚੇ ਨੂੰ ਵੇਖ ਕੇ ਬਾਪ ਦੀਆਂ ਕਮੀਆਂ ਪੂਰੀਆਂ ਕਰਿਆ ਕਰਨਾ ਸਾ। ਅੱਜ ਉਹ ਦਾ ਮੈਦਾਨ ਲੱਗ ਗਿਆ। ਉਹ ਦੇ ਮੈਦਾਨ ਦੇ ਅੰਦਰ ਜ਼ਾਲਮਾ ਆ ਕੇ ਨਬੀ ਪਾਕ ਦੇ ਚਾਚੇ ਨੂੰ ਇੰਜ ਘੇੜਾ ਡਾਲ ਲੈਂਦੇ ਨੇ। ਨਬੀ ਪਾਕ ਦੇ ਚਾਚਾ ਹਮਜ਼ਾ ਨੂੰ ਬੇਦਰਦੀ ਦੇ ਨਾਲ ਸ਼ਹੀਦ ਕਰ ਦਿੱਤਾ ਜਾਂਦਾ। ਯਾਰ ਬੰਦਾ ਬੰਦੇ ਨੂੰ ਮਾਰ ਕੇ ਗੱਲ ਮੁਕਾ ਲਿਆ ਕਰਦਾ, ਉਹ ਕਿਤਨੇ ਗੰਦੇ ਜ਼ਾਲਮ ਨੇ, ਕਿਤਨੇ ਗੰਦੇ ਉਹ ਕਾਫਰ ਨੇ। ਨਬੀ ਪਾਕ ਦੇ ਚਾਚਾ ਹਮਜ਼ਾ ਨੂੰ ਸ਼ਹੀਦ ਕਰਨ ਤੋਂ ਬਾਅਦ ਮੈਯਤ ਉਠਾਉਂਦੇ ਨੇ, ਇੱਕ ਸਾਈਡ ਤੇ ਲੈ ਕੇ ਜਾਂਦੇ ਨੇ, ਲੈ ਜਾ ਕੇ ਹੱਥਾਂ ਦੀਆਂ ਉਂਗਲਾਂ ਕੱਟ ਦਿੱਤੀਆਂ ਜਾਂਦੀਆਂ, ਪਾਉਂ ਦੀਆਂ ਉਂਗਲਾਂ ਕੱਟ ਦਿੱਤੀਆਂ ਜਾਂਦੀਆਂ, ਚਿਹਰੇ ਤੋਂ ਨੱਕ ਕੱਟ ਦਿੱਤਾ ਜਾਂਦਾ, ਕੰਨਾਂ ਨੂੰ ਕੱਟ ਦਿੱਤਾ ਜਾਂਦਾ, ਅੱਖਾਂ ਨੂੰ ਕੱਢ ਦਿੱਤਾ ਜਾਂਦਾ। ਨਬੀ ਪਾਕ ਦਾ ਚਾਚਾ ਹਮਜ਼ਾ ਦੇ ਚਿਹਰੇ ਦਾ ਮੁਸਲਾ ਕਰਦੇ ਪਏ ਨੇ। ਸੀਨਾ ਖੋਲ ਕੇ ਫਾਸ਼ੀ ਨਾਮੀ ਬੰਦਾ ਸੀਨਾ ਚਬਾ ਲੈਂਦਾ। ਇੰਜ ਮੈਯਤ ਨੂੰ ਇੱਕ ਪਹਾੜ ਤੋਂ ਨੀਚੇ ਫੈਂਕ ਕੇ ਚਲੇ ਜਾਂਦੇ ਨੇ। ਸ਼ਾਮ ਦਾ ਟਾਈਮ ਹੁੰਦਾ, ਇੰਜ ਮੈਤਾਂ ਇਕੱਠੀਆਂ ਕੀਤੀਆਂ ਜਾਂਦੀਆਂ, ਜਿਹੜੇ ਜ਼ਿੰਦਾ ਨੇ ਉਹ ਵੀ ਆ ਕੇ ਨਬੀ ਪਾਕ ਫਰਮਾਉਂਦੇ, ਮੇਰੇ ਸਹਾਬਾ ਇਹਨਾਂ ਦੇ ਅੰਦਰ ਮੇਰਾ ਚਾਚਾ ਹਮਜ਼ਾ ਨਜ਼ਰ ਨਹੀਂ ਆ ਰਿਹਾ। ਯਾਰ ਵੇਖੋ ਤੇ ਸਹੀ ਨਾ, ਚਾਚਾ ਹਮਜ਼ਾ ਕਿੱਥੇ ਵੇ? ਲੱਭਦਿਆਂ ਲੱਭਦਿਆਂ ਨਜ਼ਰਾਂ ਪਈਆਂ ਦਰਖਤ ਦੇ ਨਾਲ, ਇੰਜ ਮੈਯਤ ਅਟਕੀ ਹੋਈ ਹੈ, ਉਠਾ ਕੇ ਲਿਆਉਂਦੇ ਨੇ। ਸੋਨਿਆ ਮਹਿਬੂਬਾ, ਐ ਜੇ ਤੁਹਾਡੇ ਚਾਚੇ ਹਮਜ਼ਾ ਦੀ ਮੈਯਤ। ਨਬੀ ਪਾਕ ਨੂੰ ਸਹਾਬਾ ਕਹਿੰਦੇ, ਸੋਨਿਆ ਅੱਜ ਆਪਣੇ ਚਾਚੇ ਦਾ ਚਿਹਰਾ ਵੇਖਿਆ ਜੇ ਸਬਰ ਨਾ ਆਇਆ ਜੇ? ਨਬੀ ਪਾਕ ਨੇ ਆ ਕੇ ਆਪਣੇ ਚਾਚੇ ਦਾ ਚਿਹਰਾ ਵੇਖਿਆ। ਯਾਰ ਜਾਣਦੇ ਹੋ ਨਾ, ਇਸ ਰੋਡ ਦੇ ਉੱਤੇ ਐਕਸੀਡੈਂਟ ਹੋ ਜਾਵੇ, ਕਿਸੇ ਬੰਦੇ ਦਾ ਦਿਮਾਗ ਖੁੱਲ ਜਾਵੇ, ਚੋਟਾਂ ਲੱਗ ਜਾਣ, ਤੂੰ ਮੈਂ ਕਹਿੰਦੇ ਹਾਂ ਯਾਰ ਅਸੀਂ ਨਹੀਂ ਨਾ ਵੇਖ ਸਕਦੇ, ਮੇਰੇ 'ਚ ਇਤਨੀ ਹਿੰਮਤ ਨਹੀਂ ਹੋ। ਉਧਰ ਮੈਯਤ ਸਾਹਮਣੇ ਚਾਚੇ ਦੀ ਪਈ ਹੈ, ਜਿਹਨੂੰ ਨਬੀ ਪਾਕ ਫਰਮਾਇਆ ਕਰਦੇ, ਮੈਂ ਆਪਣੇ ਬਾਪ ਦੀ ਕਮੀ ਪੂਰੀ ਕਰਨਾ। ਆਪਣੇ ਚਾਚੇ ਨੂੰ ਵੇਖ ਕੇ ਇੰਜ ਮੈਯਤ ਸਾਹਮਣੇ ਪਈਏ ਤੇ ਚਿਹਰੇ ਤੇ ਨਜ਼ਰਾਂ ਪਈਆਂ, ਨਬੀ ਪਾਕ ਦੀਆਂ ਅੱਖਾਂ ਚੋਂ ਆਂਸੂ ਨਿਕਲ ਆਉਂਦੇ ਨੇ। ਸਹਾਬਾ ਨੇ ਨਬੀ ਪਾਕ ਨੂੰ ਵੇਖਿਆ, ਉਹਨਾਂ ਦੀਆਂ ਅੱਖਾਂ ਦੇ ਵੀ ਆਂਸੂ ਨਿਕਲਦੇ ਪਏ ਨੇ। ਇੰਜ ਜਿਸਮ ਤੇ ਨਜ਼ਰਾਂ ਪਈਆਂ, ਸੀਨਾ ਖੁੱਲਿਆ ਹੋਇਆ, ਪਾਉਂ ਤੇ ਨਜ਼ਰਾਂ ਪਈਆਂ, ਪਾਉਂ ਦੀਆਂ ਉਂਗਲਾਂ ਹੀ ਕੋਈ ਨਹੀਂ, ਹੱਥ ਦੀਆਂ ਉਂਗਲਾਂ ਹੀ ਕੋਈ ਨਹੀਂ, ਚਿਹਰੇ ਤੇ ਨੱਕ ਕੋਈ ਨਹੀਂ, ਕੰਨ ਕੋਈ ਨਹੀਂ। ਇਹੀ ਇਤਲਾਵਾਂ ਮਦੀਨੇ ਦੇ ਅੰਦਰ ਭੈਂਸ ਫਈਆ ਤੱਕ ਚਲੀਆਂ ਜਾਂਦੀਆਂ, ਜਲਦੀ ਜਲਦੀ ਚੱਲ ਪੈਂਦੀਆਂ ਕਿ ਜਾ ਕੇ ਮੈਂ ਆਪਣੇ ਵੀਰ ਦਾ ਚਿਹਰਾ ਤੇ ਵੇਖਾਂ। ਜਾਣਦੇ ਹੋ ਨਾ, ਭੈਣ ਮੁਲਤਾਨ ਵੀ ਰਹਿੰਦੀ ਹੋਵੇ, ਵੀਰ ਦੁਨੀਆ ਤੋਂ ਜਾਵੇ, ਰਾਤ ਨੂੰ ਹੀ ਗੱਡੀ ਤੇ ਬੈਠ ਕੇ ਆ ਜਾਂਦੀ ਹੈ, ਵੀਰ ਦਾ ਚਿਹਰਾ ਤੇ ਵੇਖਾਂ। ਭਾਵੇਂ ਭਰਾ ਨੇ ਕਿਹਾ ਹੋਵੇ ਮੈਂ ਮਰ ਜਾਵਾਂ, ਮੇਰੇ ਮਰਨ ਤੇ ਨਾ ਆਵੀਂ, ਰੋਂਦੀ ਰੋਂਦੀ ਆਉਂਦੀ ਹੈ ਤੇ ਆ ਕੇ ਕਹਿੰਦੀ ਹੈ, ਇੱਕ
ਕਫਨ ਦੇ ਦਿਆ ਜੇ ਮੇਰੇ ਵੀਰ ਨੂੰ, ਜਿਹੜਾ ਕੱਪੜਾ ਮੈਂ ਲਿਆਈਆਂ ਇਹਦਾ ਹੀ ਕਫਨ ਮੇਰੇ ਵੀਰ ਨੂੰ ਦਿਆ ਜੇ। ਉਧਰੋਂ ਵੀ ਭੈਣ ਚੱਲ ਕੇ ਉਹ ਮੈਦਾਨ ਦੇ ਅੰਦਰ ਆ ਜਾਂਦੀ ਹੈ, ਨਬੀ ਪਾਕ ਦੀਆਂ ਨਜ਼ਰਾਂ ਪੈਂਦੀਆਂ, ਉਹ ਮੇਰੀ ਫੁੱਫੀ ਸਫਈਆ ਆ ਗਈ, ਉਹਨਾਂ ਦਾ ਬੇਟਾ ਜ਼ੁਬੈਰ। ਨਬੀ ਪਾਕ ਨੇ ਫਰਮਾਇਆ, ਅਈ ਨਾ ਜ਼ੁਬੈਰ, ਜ਼ੁਬੈਰ ਕਿਤੇ ਵੇ ਜੀ? ਯਾ ਰਸੂਲੁੱਲਾ ਮੈਂ ਹਾਜ਼ਰ ਹਾਂ। ਫਰਮਾਇਆ, ਜ਼ੁਬੈਰ ਜਾ ਕੇ ਆਪਣੀ ਅੰਮੀ ਨੂੰ ਰੋਕ ਦੇ, ਅੱਗੇ ਨਹੀਂ ਉਹ ਆਮ ਦੇਣਾ, ਕਿਉਂਕਿ ਭੈਣਾਂ ਦੇ ਕੋਲੋਂ ਤੇ ਪੁੜਾਵਾਂ ਦੀਆਂ ਮੈਦਾਂ ਨਹੀਂ ਵੇਖੀਆਂ ਜਾਂਦੀਆਂ। ਇੱਧਰ ਤੇ ਮੁਸਲਾ ਕਰ ਦਿੱਤਾ ਗਿਆ, ਜਾ ਕੇ ਆਪਣੀ ਮਾਂ ਨੂੰ ਰੋਕ ਦੇ। ਉੱਥੇ ਹੀ ਰੋਕ ਦਿੰਦੇ, ਮਾਂ ਅੱਗੇ ਨਹੀਂ ਆਉਣਾ, ਨਬੀ ਪਾਕ ਨੇ ਮਨਾ ਫਰਮਾਇਆ। ਮਾਂ ਰੋਂਦਿਆਂ ਰੋਂਦਿਆਂ ਕਹਿੰਦੀ ਏ, ਮੈਨੂੰ ਲੈ ਜਾ ਆਪਣੇ ਵੀਰ ਦੀ ਮੈਯਤ ਦੇ ਕੋਲ, ਜਾ ਕੇ ਭਤੀਜੇ ਨੂੰ ਕਹਿ ਦੇ, ਇਨਾ ਅੱਲਾਹ ਮਅ ਸਾਬਿਰੀਨ, ਮੈਂ ਤੈਨੂੰ ਸਬਰ ਕਰਕੇ ਦਿਖਾਵਾਂਗੀ। ਇੱਕ ਮਰਤਬਾ ਪਣਾ ਦਾ ਚਿਹਰਾ ਵਖਾ ਦਿੱਤਾ ਜਾਵੇ, ਨਬੀ ਪਾਕ ਫਰਮਾਉਂਦੇ ਨੇ ਠੀਕ ਹੈ, ਆ ਲੈਂਦੋ। ਇੰਜ ਆਉਂਦੀਆਂ ਆ ਕੇ ਆਪਣੇ ਵੀਰ ਦੇ ਚਿਹਰੇ ਤੋਂ ਕੱਪੜਾ ਸਾਈਡ ਤੇ ਕਰਕੇ ਚਿਹਰਾ ਵੇਖਦੀਆਂ, ਰੋਣ ਲੱਗ ਪੈਂਦੀਆਂ। ਰੋਂਦਿਆਂ ਰੋਂਦਿਆਂ ਆਪਣਾ ਦੁਪੱਟਾ ਗੋਲ ਕਰਕੇ ਮੂੰਹ ਦੇ ਅੰਦਰ ਰੱਖ ਕੇ ਦੰਦਾਂ ਦੇ ਨੀਚੇ ਦਬਾ ਲੈਂਦੀਆਂ, ਨਾਲ ਹੀ ਕਹਿੰਦੀਆਂ, ਭਤੀਜਿਆ, ਅਗਰ ਮੈਂ ਤੇਰਾ ਕਲਮਾ ਨਾ ਪੜਿਆ ਹੁੰਦਾ, ਮੈਂ ਐਸਾ ਰੋਂਦੀ ਕਿ ਕਿਆਮਤ ਦੀਆਂ ਕੰਧਾਂ ਤੱਕ ਪਤਾ ਚੱਲਦਾ ਕੋਈ ਭੈਣ ਆਪਣੇ ਭਰਾ ਦੇ ਲਾਸ਼ੇ ਤੇ ਰੋਈਏ। ਮੁਸਲਾ ਕਰ ਦਿੱਤਾ ਗਿਆ, ਇਹ ਦੀਨ ਐਵੇਂ ਨਹੀਂ ਉਹ ਤੇਰੇ ਮੇਰੇ ਤੱਕ ਪਹੁੰਚਿਆ, ਇਹਦੇ ਵਾਸਤੇ ਸਹਾਬਾਂ ਜਾਨਾਂ ਕੁਰਬਾਨ ਕੀਤੀਆਂ ਨੇ। ਨਬੀ ਪਾਕ ਫਰਮਾਉਂਦੇ, ਯਾਰ ਮੇਰੇ ਚਾਚੇ ਨੂੰ ਕਫਨ ਪਹਿਨਾਇਆ ਜਾਵੇ। ਕਫਨ ਪਹਿਨਾਉਂਦੇ ਨੇ, ਚਿਹਰੇ ਤੇ ਕਰਦੇ ਪਾਉਂ ਨੰਗੇ ਹੋ ਜਾਂਦੇ ਨੇ, ਪਾਉਂ ਤੇ ਕਰਦੇ ਨੇ ਚਿਹਰਾ ਨੰਗਾ ਹੋ ਜਾਂਦਾ। ਨਬੀ ਪਾਕ ਫਰਮਾਉਂਦੇ, ਚਿਹਰੇ ਤੇ ਕਫਨ ਕਰਕੇ ਪਾਉਂ ਦੇ ਉੱਤੇ ਖੁਸ਼ਕ ਗਾਸ ਡਾਲ ਦਿਆ ਜੇ। ਐ ਜੇ ਨਬੀ ਪਾਕ ਦਾ ਚਾਚਾ ਹਮਜ਼ਾ, ਜਿਹੜੇ ਇਸ ਦੀਨ ਦੇ ਉੱਤੋਂ ਕੱਟ ਗਏ, ਇਸ ਦੀਨ ਦੇ ਉੱਤੋਂ ਜਾਨ ਕੁਰਬਾਨ ਕਰਕੇ ਚਲੇ ਗਏ ਨੇ। ਇਸੇ ਤਰ੍ਹਾਂ ਹੋਰ ਵੀ ਸਹੀ ਉਲ ਬੁਖਾਰੀ ਚ ਲਿਖਿਆ, ਨਬੀ ਪਾਕ ਦੇ ਹੋਰ ਸਹਾਬਾ ਜਿਨ੍ਹਾਂ ਇਸ ਦੀਨ ਦੇ ਉੱਤੋਂ ਜਾਨਾਂ ਕੁਰਬਾਨ ਕੀਤੀਆਂ, ਹਜ਼ਰਤ ਜਾਬਰ ਦੁਨੀਆਂ ਤੋਂ ਰਹਿਲਤ ਫਰਮਾ ਕੇ ਸ਼ਹਾਦਤ ਨੋਸ਼ ਫਰਮਾ ਜਾਂਦੇ, ਦੁਨੀਆਂ ਤੋਂ ਚਲੇ ਜਾਂਦੇ। ਨਬੀ ਪਾਕ ਇੰਜ ਚੱਲ ਕੇ ਉਹਨਾਂ ਦੇ ਘਰ ਦੇ ਅੰਦਰ ਜਾ ਕੇ ਸ਼ਹਾਦਤ ਦੀ ਖਬਰ ਦਿੱਤੀ। ਜਾਂਦੇ ਉਹਨਾਂ ਸੁਬਾਹ ਦਾ ਗਿਆ ਕੰਮ ਤੋਂ, ਬੰਦਾ ਘਰ ਚ ਸ਼ਾਮ ਨੂੰ ਆਵੇ, ਮਾਂ ਆਪਣੇ ਆਪ ਬੱਚਿਆਂ ਨੂੰ ਤਿਆਰ ਕਰਦੀ ਹੈ ਕਿ ਤੁਹਾਡੇ ਅੱਬੂ ਦੇ ਆਉਣ ਦਾ ਟਾਈਮ ਹੈ। ਇੰਜ ਹਜ਼ਰਤ ਉਮੇ ਸੁਲੈਮ ਵੀ ਆਪਣੇ ਆਪ ਬੱਚਿਆਂ ਨੂੰ ਤਿਆਰ ਕਰਦੀਆਂ ਹੋਣਗੀਆਂ, ਹਜ਼ਰਤ ਅਸਮਾ ਇੰਜ ਆਪਣੇ ਆਪ ਬੱਚਿਆਂ ਨੂੰ ਤਿਆਰ ਕਰਦੀਆਂ। ਨਬੀ ਪਾਕ ਇੰਜ ਉਹਨਾਂ ਦੇ ਘਰ ਦੇ ਅੰਦਰ ਜਾਂਦੇ, ਜਾ ਕੇ ਯਤੀਮਾਂ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਨਬੀ ਪਾਕ ਰੋਈ ਜਾਂਦੇ, ਪਿਆਰ ਕਰਦੇ ਜਾ ਰਹੇ ਨੇ। ਮਾਂ ਜੀ ਕਰੀਬ ਆ ਕੇ ਕਹਿੰਦੀਆਂ, ਸੋਹਣਿਆ, ਕਿਆ ਮੇਰਾ ਸ਼ੋਹਰ ਦੁਨੀਆਂ ਤੋਂ ਚਲਾ ਗਿਆ? ਫਰਮਾਇਆ, ਹਾਂ ਹਾਂ, ਜਾਮੇ ਸ਼ਹਾਦਤ ਨੋਸ਼ ਕਰ ਗਏ ਨੇ। ਨਬੀ ਪਾਕ ਨੇ ਸ਼ਹਾਦਤ ਦੀ ਖਬਰ ਦਿੱਤੀ ਹੈ। ਉਹ ਜਵਾਨੀ ਦੇ ਅੰਦਰ ਨਬੀ ਪਾਕ ਦਾ ਸਹਾਬੀ ਦੁਨੀਆਂ ਤੋਂ ਚਲਾ ਗਿਆ, ਜਵਾਨ
ਜਵਾਨੀ ਦੇ ਅੰਦਰ 31-32 ਸਾਲ ਦੀ ਉਮਰ ਦੇ ਅੰਦਰ ਅੱਜ ਤੂੰ ਕਹਿੰਦਾ ਇਹ ਜਵਾਨੀ ਜਿਹੜੀ ਮਸਟੰਡੀ ਏ, ਇਸ ਜਵਾਨੀ ਦੇ ਅੰਦਰ ਮੌਜ ਮਸਤੀ ਕਰ ਲਾ, ਚਿੱਟੀ ਦਾੜੀ ਆਏਗੀ, ਬੁੱਢਾ ਹੋਵਾਂਗਾ, ਨਮਾਜ਼ਾਂ ਪੜਾਂਗਾ, ਰੱਬ ਨੂੰ ਰਾਜ਼ੀ ਕਰਾਂਗਾ। ਕਿਆ ਪਤਾ ਯਾਰ ਉਹ ਜਵਾਨੀ ਦੇ ਅੰਦਰ ਹੀ ਦੁਨੀਆਂ ਤੋਂ ਚਲਾ ਜਾਵੇ। ਬੜੇ ਜਨਾਜ਼ੇ ਵੇਖੇ ਨੇ ਹਲੇ, ਸਾਡੇ ਤੋਂ ਸੋਹਣੇ, ਸਾਡੇ ਤੋਂ ਖੂਬਸੂਰਤ, ਸਾਡੇ ਤੋਂ ਜਨਾਬ ਸਿਹਤਮੰਦ, ਸੋਹਣੇ ਸੋਹਣੇ ਦੁਨੀਆਂ ਤੋਂ ਚਲੇ ਜਾਂਦੇ ਨੇ। ਨਾ ਜਵਾਨੀ ਤੇ ਮਾਣ ਨਾ ਕਰੇ, ਜਵਾਨੀ ਦੇ ਉੱਤੇ ਮਾਣ ਨਾ ਕਰਿਆ ਕਰਨਾ। ਅਗਰ ਕੋਈ ਯਤੀਮ ਲੱਭ ਜਾਵੇ, ਜੰਜ ਨਬੀ ਪਾਕ ਨੇ ਯਤੀਮ ਨਾ ਮੁਹੱਬਤ ਕੀਤੀ ਹੈ, ਇੰਝ ਯਤੀਮ ਨਾ ਪਿਆਰ ਕਰਿਆ ਕਰਨਾ, ਮੁਹੱਬਤ ਕਰਿਆ ਕਰਨਾ। ਤੇਰੇ ਬਾਪ ਨੇ ਤੇਰੇ ਵਾਸਤੇ ਬੜਾ ਕੁਝ ਕੀਤਾ। ਯਾ ਮੈਂ ਜਨਾਬ ਜਾਂਦਿਆਂ ਜਾਂਦਿਆਂ ਇੰਜ ਅਸ਼ਾਰ ਵੀ ਪੜਦਾ ਜਾਵਾਂ। ਅੱਜ ਤੂੰ ਕਹਿੰਦਾ ਮੇਰੀ ਇਸ ਮੁਆਸ਼ਰੇ ਦੇ ਅੰਦਰ ਬੜੀ ਇੱਜ਼ਤ, ਬੜਾ ਮੁਕਾਮ, ਬੜੀ ਸ਼ਾਨ ਹੈ, ਮੈਨੂੰ ਜਨਾਬ ਅੱਲਾ ਨੇ ਬੜੀਆਂ ਇੱਜ਼ਤਾਂ ਦਿੱਤੀਆਂ। ਵੇ ਇਸ ਇੱਜ਼ਤਾਂ ਦੇ ਪਿੱਛੇ ਵੇਖਣਾ ਕਿਹਦਾ ਹੱਥ ਹੈ, ਵੇ ਤੇਰੇ ਉੱਤੇ ਲੋਕਾਂ ਦੀਆਂ ਇਹ ਜੋ ਵਫਾਵਾਂ ਨੇ, ਤੇਰੇ ਨਾਲ ਲੋਕਾਂ ਦੀਆਂ ਇਹ ਜੋ ਵਫਾਵਾਂ ਨੇ, ਵੇ ਪਿੱਛੇ ਤੇਰੇ ਅੱਬੂ ਦੀਆਂ ਵੇ ਲੰਮੀਆਂ ਦੁਆਵਾਂ ਨੇ, ਵੇ ਲੰਬੀਆਂ ਦੁਆਵਾਂ ਨੇ, ਵੇ ਗੱਡੀਆਂ 'ਚ ਬਹਿਨਾ ਏ ਤੇ, ਏਸੀਆਂ 'ਚ ਸੋਨਾ ਏ, ਵੇ ਗੱਡੀਆਂ 'ਚ ਬਹਿਨਾ ਏ ਤੇ, ਏਸੀਆਂ 'ਚ ਸੋਨਾ ਏ, ਵੇ ਚੰਗਾ ਖਾਣਾ ਪੀਣਾ ਏ ਤੇ, ਚੰਗਾਈ ਹੰਡੋਨਾ ਏ, ਚੰਗਾਈ ਹੰਡੋਨਾ ਏ, ਵੇ ਤੇਰੇ ਉੱਤੇ ਰੱਬ ਦੀਆਂ ਹੈ ਜੋ ਅਤਾਵਾਂ ਨੇ, ਵੇ ਪਿੱਛੇ ਤੇਰੀ ਅੰਮੀ ਦੀਆਂ ਵੇ ਲੰਮੀਆਂ ਦੁਆਵਾਂ ਨੇ, ਵੇ ਲੰਮੀਆਂ ਦੁਆਵਾਂ ਨੇ। ਇਸ ਕਰਕੇ ਮਾਪਿਆਂ ਦੀ ਕਦਰ ਕਰਿਆ ਕਰਨਾ। ਨਬੀ ਪਾਕ ਦਾ ਇੱਕ ਹੋਰ ਸਾਹਬੀ ਜਿਹੜੇ ਜਾਮੇ ਸ਼ਹਾਦਤ ਨੋਸ਼ ਕਰ ਗਏ, ਘਰ ਦੇ ਅੰਦਰ 9 ਬੇਟੀਆਂ ਤੇ 1 ਬੇਟਾ ਮੌਜੂਦ, ਬੇਟੇ ਨੂੰ ਸੀਨੇ ਨਾਲ ਲਾ ਕੇ ਮੈਦਾਨੇ ਉਹਦ ਦੇ ਅੰਦਰ ਚਲੇ ਜਾਂਦੇ। ਬੇਟਾ ਅਗਰ ਮੈਂ ਕੱਟ ਗਿਆ, ਆਪਣੀਆਂ ਪੈਰਾਂ ਨੂੰ ਆਪਣੀਆਂ ਬੇਟੀਆਂ ਸਮਝੀ, ਬੇਟੀਆਂ ਸਮਝ ਕੇ ਬੂਵੇ ਤੋਂ ਉਠਾਵੀ। ਹਜ਼ਰਤ ਜਾਫਰ ਦੇ ਵਾਲਦੇ ਮੋਹਤਰਮ ਹਜ਼ਰਤ ਅਬਦੁੱਲਾ ਉਹਦ ਦੇ ਮੈਦਾਨ ਚ ਗਏ, ਉਹਨਾਂ ਨੂੰ ਵੀ ਸ਼ਹੀਦ ਕਰਕੇ ਮੁਸਲਾ ਕੀਤਾ ਜਾਂਦਾ। ਨਬੀ ਪਾਕ ਫਰਮਾਉਂਦੇ ਜਾਫਰ ਨੂੰ ਬੁਲਾਇਆ ਜਾਵੇ, ਜਾਫਰ ਆਨਾ, ਆ ਕੇ ਆਪਣੇ ਬਾਬੇ ਦਾ ਚਿਹਰਾ ਵੇਖ ਲੈ। ਨਾਲ ਫਰਮਾਇਆ ਇਸ ਬਿਰ ਸਬਰ ਕਰਨਾ, ਸਬਰ ਕਰਨਾ। ਨਬੀ ਪਾਕ ਦੇ ਇਹਨਾਂ ਸਹਾਬਾਂ ਨੂੰ ਕਹਿੰਦੇ ਪਏ ਨੇ ਇਸ ਬਿਰ ਸਬਰ ਕਰਨਾ, ਸਬਰ ਕਰਕੇ ਜਾਵੀ ਆਪਣੇ ਬਾਪ ਦੇ ਚਿਹਰੇ ਨੂੰ ਵੇਖਣ ਵਾਸਤੇ। ਹਜ਼ਰਤ ਜਾਫਰ ਆਉਂਦੇ, ਜਦੋਂ ਬਾਪ ਦਾ ਚਿਹਰਾ ਵੇਖਿਆ, ਕੰਨ ਨੀ ਕੋਈ ਨੀ, ਨੱਕ ਹੀ ਕੋਈ ਨੀ, ਹੱਥ ਦੀਆਂ ਉਂਗਲਾਂ ਕੋਈ ਨੀ, ਰੋ ਪੈਂਦੇ ਨੇ, ਰੋਂਦਿਆਂ ਰੋਂਦਿਆਂ ਕਹਿੰਦੇ ਸੋਹਣਿਆ, ਘਰ ਦੇ ਅੰਦਰ ਮੇਰਾ ਬਾਬਾ 9 ਬੇਟੀਆਂ ਛੱਡ ਕੇ ਗਿਆ, ਇਹ ਕਰਜ਼ਾ ਵੀ ਬਹੁਤ ਜ਼ਿਆਦਾ। ਨਬੀ ਪਾਕ ਫਰਮਾਉਂਦੇ ਸਬਰ ਕਰਨਾ ਇਸ ਬਿਰ, ਨਬੀ ਪਾਕ ਬਾਰ ਬਾਰ ਸਬਰ ਦਾ ਕਹੀ ਜਾਂਦੇ।
ਫਿਰ ਜਾਫਰ ਨੇ ਸਬਰ ਕਰਕੇ ਦਿਖਾਇਆ ਬਾਪ ਦੀ ਮਈਅਤ ਤੇ ਖੜੇ ਹੋ ਕੇ ਸਬਰ ਕਰਕੇ ਦਿਖਾਇਆ ਸਬਰ ਦੱਸ ਦਿੱਤਾ ਕਿ ਸਬਰ ਕਿਨੂੰ ਕਿਹਾ ਜਾਂਦਾ ਇਸੇ ਤਰ੍ਹਾਂ ਨਬੀ ਪਾਕ ਦਾ ਨਵਾਸਾ ਤੇ ਉਹ ਕਰਬਲਾ ਦੇ ਮੈਦਾਨ ਦੇ ਅੰਦਰ ਆਪਣੇ ਘਰ ਵਾਲਿਆਂ ਨੂੰ ਕਹਿੰਦੇ ਪਏ ਨੇ ਇਸ ਜੇ ਅਗਰ ਮੈਂ ਕੱਟ ਵੀ ਗਿਆ ਤੇ ਸਬਰ ਕਰਿਆ ਜੇ ਅਗਰ ਮੈਂ ਦੁਨੀਆਂ ਤੋਂ ਚਲਾ ਵੀ ਗਿਆ ਤੇ ਸਬਰ ਕਰਿਆ ਜੇ ਬੇਸਬਰੀ ਨਾ ਕਰਿਆ ਜੇ ਸਬਰ ਕਰਿਆ ਜੇ ਹਜ਼ਰਤ ਹੁਸੈਨ ਆਪਣੇ ਘਰ ਵਾਲਿਆਂ ਨੂੰ ਸਬਰ ਦਾ ਕਹਿੰਦੇ ਪਏ ਨੇ ਕਿ ਸਬਰ ਕਰਿਆ ਜੇ ਅਕੀਦਾ ਨਵਾਸਾ ਜਿਹੜਾ ਨਬੀ ਆਪਣੇ ਸਹਾਬਾ ਨੂੰ ਸਬਰ ਦਾ ਕਹਿੰਦੇ ਪਏ ਨੇ ਅੱਜ ਉੱਠ ਕਰਕੇ ਹਾਏ ਹਾਏ ਹੁਸੈਨ ਹਾਏ ਹਾਏ ਕਹਿਣ ਵਾਲਾ ਹਾਏ ਹੁਸੈਨ ਹਾਏ ਹੁਸੈਨ ਅਸੀਂ ਕਹਿੰਦੇ ਆ ਵਾਹ ਹੁਸੈਨ ਵਾਹ ਹੁਸੈਨ ਗਰਦਨ ਕਟਵਾ ਦਿੱਤੀ ਮਗਰ ਗਰਦਨ ਨਾ ਝੁਕਾਈ ਮੈਂ ਇਸ ਕਰਕੇ ਕਿਆ ਕਰਨਾ ਵੇ ਮੁਝੇ ਕੂਫਾ ਵਾਲੋ ਮੁਸਾਫਿਰ ਨਾ ਸਮਝੋ ਮੈਂ ਆਇਆ ਨਹੀਂ ਹੂੰ ਬੁਲਾਇਆ ਗਿਆ ਹੂੰ ਪੁਰਾਣੀ ਆਦਤ ਪਹਿਲੇ ਬੁਲਾਉਂਦੇ ਨੇ ਫਿਰ ਜਨਾਬ ਸ਼ਹੀਦ ਕਰ ਦਿੰਦੇ ਨੇ ਇਹ ਚੰਦ ਦਿਨ ਪਹਿਲੇ ਸੋਸ਼ਲ ਮੀਡੀਆ ਤੇ ਪਹਿਲੇ ਦੌੜੇ ਤੇ ਬੁਲਾਇਆ ਫਿਰ ਸ਼ਹੀਦ ਕਰ ਦਿੱਤਾ ਹਜ਼ਰਤ ਹੁਸੈਨ ਨੂੰ ਵੀ ਬੁਲਾਇਆ ਆਪ ਨੀ ਗਏ ਪਹਿਲੇ ਬੁਲਾਇਆ ਫਿਰ ਹਜ਼ਰਤ ਹੁਸੈਨ ਨੂੰ ਸ਼ਹੀਦ ਕਰ ਦਿੱਤਾ ਹਜ਼ਰਤ ਹੁਸੈਨ ਦੇ ਇਹਨਾਂ ਜੁਮਲਿਆਂ ਦਾ ਤਰਜਮਾ ਕਰ ਦਿੱਤਾ ਹਜ਼ਰਤ ਹੁਸੈਨ ਕਹਿੰਦੇ ਹੋਣਗੇ ਮੁਝੇ ਕੂਫਾ ਵਾਲੋ ਮੁਸਾਫਿਰ ਨਾ ਸਮਝੋ ਮੈਂ ਆਇਆ ਨਹੀਂ ਹੂੰ ਬੁਲਾਇਆ ਗਿਆ ਹੂੰ ਮੈਂ ਮਹਿਮਾ ਬਣਾ ਕਰ ਸਦਾਇਆ ਗਿਆ ਹੂੰ ਮੈਂ ਰੋਇਆ ਨਹੀਂ ਹੂੰ ਰੁਲਾਇਆ ਗਿਆ ਹੂੰ ਖੁਦਾ ਜਾਣੇ ਕੈਸੀ ਯੇ ਹੈ ਮਿਹਰਬਾਨੀ ਬਹਾਦਰ ਜਵਾਨੋ ਕਹੇ ਬੰਦ ਪਾਣੀ ਨਹਿਰੇ ਫੁਰਾਗੀ ਪਹਿਰੇ ਲਗੇ ਹੈ ਮੈਂ ਕੋਸਰ ਕਾ ਮਾਲਿਕ ਬਣਾਇਆ ਗਿਆ ਹੂੰ ਜੋ ਝੁਕਦਾ ਥਾ ਸਰਬਾ ਰਗਾਹੇ ਇਲਾ ਮੇ ਵਹੀ ਸਰ ਕਲਮ ਹੋ ਗਿਆ ਕਰਬਲਾ ਮੇ ਵਹੀ ਸਰ ਕਲਮ ਹੋ ਗਿਆ ਕਰਬਲਾ ਮੇ ਬਹਿਸ਼ਤੇ ਬੜੀ ਮੇ ਮਕਾ ਬਨ ਰਹੇ ਹੈ ਮੈਂ ਉਜੜਾ ਨਹੀਂ ਹੂੰ ਬਸਾਇਆ ਗਿਆ ਹੂੰ ਹੈ ਬਾਬਾ ਅਲੀ ਮਾਂ ਹੋਰ ਮਾਂ ਫਾਤਿਮਾ ਹੈ ਬਾਈ ਹਸਨ ਤੋਂ ਨਾਨਕ ਖੈਰੁਲ ਵਰਾ ਹੈ ਮੇਰੇ ਕੂਫਾ ਵਾਲੋ ਮਰਾਕਿਬ ਤੋਂ ਸਮਝੋ ਨਵਾਸੇ ਮੁਹੰਮਦ ਬਣਾਇਆ ਗਿਆ ਹੂੰ ਕੱਟ ਕੇ ਮੈਦਾਨ ਦੇ ਅੰਦਰ ਇੱਧਰ ਹਜ਼ਰਤ ਅਬਦੁੱਲਾ ਦੀ ਮਈਅਤ ਪਈ ਹੋਈ ਹੈ ਹਜ਼ਰਤ ਜਾਫਰ ਦੀਆਂ ਅੱਖਾਂ ਦੇ ਅੰਦਰੋਂ ਆਂਸੂ ਨਿਕਲਦੇ ਪਏ ਨੇ
ਬਾਪ ਦੁਨੀਆ ਤੋਂ ਚਲਾ ਗਿਆ, ਕੁਝ ਮਾਂ ਤੋਂ ਬਾਅਦ ਸ਼ਾਦੀ ਕਰਦੇ ਨੇ। ਨਬੀ ਪਾਕ ਨਾਮ ਗੁਜ਼ਰ ਹੁੰਦਾ, ਨਬੀ ਪਾਕ ਫਰਮਾਉਂਦੇ ਨੇ, ਜਾਫਰ ਪਿਆਰਿਆ ਲੱਗਦਾ ਤੂੰ ਨਿਕਾਹ ਕਰ ਲਿੱਤਾ, ਜੀ ਜੀ ਸੋਹਣਿਆ ਮਹਿਬੂਬਾ ਮੈਂ ਸ਼ਾਦੀ ਕਰ ਲਈ ਅੱਜ ਵਾਲੀ ਮੈਂ। ਨਬੀ ਪਾਕ ਫਰਮਾਉਂਦੇ ਸ਼ਾਦੀ ਤੂੰ ਕਿਤੇ ਨਾ ਕੀਤੀ, ਸੋਹਣਿਆ ਮਹਿਬੂਬਾ ਮੈਂ ਬਾਕਰਾ ਔਰਤ ਦੇ ਨਾਲ ਨਿਕਾਹ ਕੀਤਾ, ਜ਼ੈਫੁਲ ਉਮਰ ਔਰਤ ਦੇ ਨਾਲ। ਨਬੀ ਪਾਕ ਫਰਮਾਉਂਦੇ ਯਾਰ ਤੂੰ ਵੀ ਜਵਾਨ ਹੈ, ਤੈਨੂੰ ਜਵਾਨ ਬੀਵੀ ਵੀ ਲੱਭ ਜਾਣੀ ਸੀ, ਬਾਕਰਾ ਨਾਲ ਸ਼ਾਦੀ ਕਿਉਂ ਕੀਤੀ? ਰੋ ਕੇ ਕਹਿੰਦੇ ਸੋਹਣਿਆ ਜਦੋਂ ਬਾਬਾ ਦੁਨੀਆ ਤੋਂ ਜਾਣ ਲੱਗਾ, ਬਾਬੇ ਨੇ ਕਿਹਾ ਕਿ ਨਨੋ ਮੇਰੀਆਂ ਬੇਟੀਆਂ ਨੂੰ ਆਪਣੀਆਂ ਬੇਟੀਆਂ ਸਮਝੇ, ਆਪਣੀਆਂ ਧੀਆਂ ਸਮਝ ਕੇ ਬੂਹੇ ਤੋਂ ਉਠਾਵੇ। ਸੋਹਣਿਆ ਮਹਿਬੂਬਾ ਜ਼ਿੰਮੇਦਾਰੀ ਇਤਨੀ ਸੀ, ਐਸ ਕਰਕੇ ਮੈਂ ਕਿਸੇ ਨੌਜਵਾਨ ਨਾਲ ਸ਼ਾਦੀ ਨਾ ਕੀਤੀ, ਕਿਤੇ ਆ ਕੇ ਇਹਨਾਂ ਨੂੰ ਬੇਟੀਆਂ ਹੀ ਨਾ ਸਮਝੇ, ਇਸ ਕਰਕੇ ਮੈਂ ਜ਼ੈਫੁਲ ਉਮਰ ਨਾ ਕੀਤੀ ਕਿ ਮੇਰੀ ਖੈਰ ਮਗਰ ਮੇਰੀਆਂ ਭੈਣਾਂ ਦੀ ਜ਼ਿੰਦਗੀ ਬਣ ਜਾਵੇ। ਇਹ ਕੌਣ ਨੇ ਜਿਹੜੇ ਨਬੀ ਪਾਕ ਦੇ ਸਹਾਬਾ ਵਫਾਦਾਰ ਸਹਾਬਾ, ਨਬੀ ਦਾ ਹੁਕਮ ਆਵੇ ਆਪਣੀਆਂ ਜਾਨਾਂ ਕੁਰਬਾਨ ਕਰਨ ਵਾਲੇ ਸਹਾਬਾ? ਤਾਰੀਖ਼ ਇਸਲਾਮ ਉਠਾ ਤੇ ਸਹੀ ਨਾ, ਯਕਮ ਮੁਹਰਮ ਵਾਲੇ ਦਿਨ ਹਜ਼ਰਤ ਉਮਰ ਫਾਰੂਕ ਦੀ ਜਾਮੇ ਸ਼ਹਾਦਤ ਹੁੰਦੀ ਹੈ। ਹਜ਼ਰਤ ਉਮਰ ਮੁਸੱਲੇ ਰਸੂਲ ਤੇ ਖੜੇ ਨੇ, ਹਜ਼ਰਤ ਉਮਰ ਫਾਰੂਕ ਨੂੰ ਜਨਾਬ ਜ਼ਖਮੀ ਕਰ ਦਿੱਤਾ ਜਾਂਦਾ, ਹਜ਼ਰਤ ਉਮਰ ਦੀ ਸ਼ਹਾਦਤ ਹੋ ਜਾਂਦੀ ਹੈ। ਤਾਰੀਖ਼ ਉਠਾ ਕੇ ਵੇਖਦੇ ਸਹੀ ਨਾ, 40 ਦਿਨ ਭੁੱਖਾਂ ਪਿਆਸਾਂ ਦੇ ਅੰਦਰ ਰੱਖਿਆ ਗਿਆ ਹੈ। ਹਜ਼ਰਤ ਉਸਮਾਨ ਕੁਰਾਨ ਪੜ੍ਹ ਕੇ ਰੋਜ਼ਾ ਰੱਖਦੇ, ਕੁਰਾਨ ਪੜ੍ਹ ਕੇ ਰੋਜ਼ਾ ਖੋਲ ਲੈਂਦੇ। 40 ਦਿਨਾਂ ਤੋਂ ਬਾਅਦ ਘਰ 'ਚ ਹਮਲਾ ਕਰਕੇ ਬੇਦਰਦੀ ਦੇ ਨਾਲ ਸ਼ਹੀਦ ਕਰ ਦਿੱਤਾ ਗਿਆ। ਤਾਰੀਖ ਇਸਲਾਮ ਉਠਾ ਕਰਕੇ ਵੇਖਦੇ ਸਹੀ ਨਾ, ਹਜ਼ਰਤ ਅਲੀ ਉਲ ਮੁਰਤਜ਼ਾ ਫਜਰ ਦੀ ਨਮਾਜ਼ ਪੜ੍ਹਾਉਣ ਵਾਸਤੇ ਮਸਜਿਦ 'ਚ ਆਉਂਦੇ ਪਏ ਨੇ, ਪਿਛਲੀ ਸਾਈਡ ਤੋਂ ਆ ਕੇ ਹਮਲਾ ਕਰਨ ਵਾਲਾ ਹਮਲਾ ਕਰਦਾ, ਬੇਦਰਦੀ ਦੇ ਨਾਲ ਹਜ਼ਰਤ ਅਲੀ ਉਲ ਮੁਰਤਜ਼ਾ ਨੂੰ ਸ਼ਹੀਦ ਕਰ ਦਿੱਤਾ ਗਿਆ। ਇੱਥੇ ਤਾਰੀਖ ਇਸਲਾਮ ਦੀਆਂ ਕਿਤਾਬਾਂ ਉਠਾਉਣਾ, ਸਹਾਬਾ ਦੀ ਤਾਰੀਖ ਦਾ ਮੁਤਾਲਿਆ ਕਰਨਾ, ਨਬੀ ਪਾਕ ਦਾ ਸਹਾਬੀ ਹਜ਼ਰਤ ਜ਼ਿਆਦ ਬਿਨ ਅਰਕਮ ਹੈ, ਹਜ਼ਰਤ ਜ਼ਿਆਦ ਬਿਨ ਅਰਕਮ ਦੇ ਜਿਸਮ ਦੇ ਉੱਤੇ 92 ਜ਼ਖਮ ਆਉਂਦੇ ਨੇ, ਸਾਰੇ ਦੇ ਸਾਰੇ ਅਗਲੇ ਹਿੱਸੇ ਤੇ ਆਉਂਦੇ ਨੇ। ਨਬੀ ਪਾਕ ਫਰਮਾਉਂਦੇ ਕਿਹੜਾ ਬੰਦਾ ਹੈ ਜਿਹੜਾ ਮੇਰੀ ਤਲਵਾਰ ਦੀ ਹਿਫਾਜ਼ਤ ਕਰੇਗਾ? ਹਜ਼ਰਤ ਜ਼ਿਆਦ ਬਿਨ ਅਰਕਮ ਕਹਿੰਦੇ ਸੋਹਣਿਆ ਮੈਂ ਕਰਾਂਗਾ। ਦੁਬਲੇ ਪੁਤਲੇ ਸਹਾਬੀ ਨਬੀ ਪਾਕ ਫਰਮਾਉਂਦੇ ਬੈਠ ਜਾ, ਤੂੰ ਨਹੀਂ ਕੋਈ ਹੋਰ, ਦੂਸਰੀ ਮਰਤਬਾ ਐਲਾਨ ਫਰਮਾਇਆ। ਫਿਰ ਖੜੇ ਹੁੰਦੇ ਨਬੀ ਪਾਕ ਫਰਮਾਉਂਦੇ ਬੈਠ ਜਾ, ਤੂੰ ਨਹੀਂ ਕੋਈ ਹੋਰ, ਤੀਸਰੀ ਮਰਤਬਾ ਐਲਾਨ ਫਰਮਾਇਆ। ਫਿਰ ਖੜੇ ਹੁੰਦੇ ਨੇ, ਨਬੀ ਪਾਕ ਨੇ ਤਲਵਾਰ ਦੇ ਦਿੱਤੀ, ਫਰਮਾਇਆ ਠੀਕ ਹੈ ਆਪਣੀ ਜਾਨ ਦੀ ਪਰਵਾਹ ਨਹੀਂ ਕਰਨੀ, ਮਗਰ ਐਸੇ ਤਲਵਾਰ ਦੀ ਹਿਫਾਜ਼ਤ ਕਰਨੀ ਹੈ। ਉਤਰ ਕੇ ਤਲਵਾਰ ਲੈ ਕੇ ਮੈਦਾਨ ਦੇ ਅੰਦਰ ਹੈ, ਜੇ ਜਿੰਨਾ ਨਬੀ ਦੀਆਂ ਗੱਲਾਂ ਨਾਲ ਪਿਆਰ ਕਰਕੇ ਵਿਖਾਇਆ, ਲੜਦਿਆਂ ਲੜਦਿਆਂ ਕਾਫੜਾਂ ਨੂੰ ਜਹੰਨਮ ਦੇ ਅੰਦਰ ਸੁੱਟਦਾ ਜਾ ਰਿਹਾ, ਨਾਲ ਨਾਲ ਜ਼ਖਮ ਖਾਈ ਜਾ ਰਹੇ ਨੇ। ਇੱਕ ਜ਼ਖਮ ਨਹੀਂ ਹੋ, 20-30-40-50 ਜ਼ਖਮ ਨਹੀਂ ਹੋ, ਜਿਸਮ ਦੇ ਉੱਤੇ 70-72 ਜ਼ਖਮ ਆਉਂਦੇ ਨੇ। ਹੁਣ ਗਸ਼ ਖਾ ਕੇ ਨੀਚੇ ਗਿਰ ਜਾਂਦਾ, ਸਾਥੀ ਆਉਂਦੇ ਨੇ ਕਿ ਯਾਰ ਹੁਣ ਤੇ ਤੇਰੇ ਕੋਲ ਨਹੀਂ ਹੋ ਲੜਿਆ ਜਾਏਗਾ, ਹਾਂ ਨਾ ਤੈਨੂੰ ਇੱਕ ਸਾਈਡ ਤੇ ਬਿਠਾਈਏ। ਕਹਿੰਦਾ ਨਾ ਨਾ, ਮੈਂ ਨਬੀ ਪਾਕ ਨਾਲ ਵਾਅਦਾ ਕੀਤਾ, ਜਾਨ ਜਾ
ਸਕਦੀ ਹੈ ਮਗਰ ਤਲਵਾਰ ਦੀ ਹਿਫਾਜ਼ਤ ਕਰਾਂਗਾ। ਮੈਦਾਨ ਦੇ ਅੰਦਰ ਹੀ ਜਾ ਲੈਂਦੋ ਉਤਰ ਜਾਂਦਾ, ਜ਼ਖਮ ਲਗਾਈ ਜਾਂਦਾ ਤੇ ਜ਼ਖਮ ਖਾਈ ਜਾਂਦਾ, ਅੱਗੇ ਅੱਗੇ ਜਾਈ ਜਾਂਦਾ ਜ਼ਖਮੀ ਹੁੰਦਾ ਜਾ ਰਿਹਾ। ਹੁਣ 90 ਜ਼ਖਮ ਆ ਗਏ, ਹੁਣ ਤੇ ਖੜਾ ਵੀ ਨਹੀਂ ਹੋਇਆ ਜਾਂਦਾ, ਨੀਚੇ ਗਿਰ ਜਾਂਦਾ। ਸਾਥੀ ਕਹਿਣ ਲੱਗੇ ਕਿ ਯਾਰ ਹੋਮ ਤੇਰੇ ਕੋਲ ਨਹੀਂ ਨਾ ਲੜਿਆ ਜਾਏਗਾ, ਸਰ 90 ਜ਼ਖਮ ਅਗਲੇ ਹਿੱਸੇ ਦੇ ਉੱਪਰ। ਯਾਰ ਆਪਣੀ ਇਮਾਨਦਾਰੀ ਨਾ ਦੱਸਣਾ, ਹੱਥ ਦੇ ਉੱਤੇ ਕੱਟ ਲੱਗ ਜਾਵੇ, ਉਂਗਲੀ ਕੱਟ ਜਾਵੇ, ਕਈ ਕਈ ਦਿਨ ਤੂੰ ਕੰਮ ਤੇ ਨਹੀਂ ਜਾਂਦਾ, ਕਈ ਕਈ ਦਿਨ ਤੂੰ ਮਸਜਿਦ 'ਚ ਨਮਾਜ਼ ਪੜ੍ਹਨ ਵਾਸਤੇ ਨਹੀਂ ਆਉਂਦਾ। ਮੌਲਾਨਾ ਹੱਥ ਦੇ ਉੱਤੇ ਕੱਟ ਲੱਗ ਗਿਆ, ਹੱਥ ਕੱਟ ਗਿਆ, ਵਜ਼ੂ ਕਰਾਂਗਾ ਪਾਣੀ ਲੱਗੇਗਾ। ਉਹਨਾਂ ਦਾ ਈਮਾਨ ਵੇਖ ਲੈ, 90 ਜ਼ਖਮ ਖਾ ਕੇ ਵੀ ਕਹਿ ਰਿਹਾ ਮੈਨੂੰ ਮੈਦਾਨ ਦੇ ਅੰਦਰ ਜਾ ਲੈਣ ਦੋ। ਕਹਿੰਦੇ ਨਹੀਂ ਨਾ ਤੇਰੇ ਕੋਲ ਨਹੀਂ ਲੜਿਆ ਜਾਏਗਾ। ਕਹਿੰਦੇ ਇੰਜ ਕਰੋ ਨਾ, ਨਬੀ ਪਾਕ ਦੇ ਖੈਮੇ ਦੇ ਬਾਹਰ ਖੜਾ ਕਰ ਦਿੱਤਾ ਜਾਵੇ, ਨਬੀ ਪਾਕ ਦੀ ਮੈਂ ਸਿਕਿਉਰਿਟੀ ਕਰਾਂਗਾ, ਜਿਹੜਾ ਤੀਰ ਨਬੀ ਪਾਕ ਵੱਲ ਆਏਗਾ ਮੈਂ ਆਪਣੇ ਸੀਨੇ ਤੇ ਖਾਵਾਂਗਾ। ਇੰਜ ਖੜਾ ਕਰ ਦਿੱਤਾ ਜਾਂਦਾ, ਆ ਕੇ ਕੰਨਵਾਂ ਜ਼ਖਮ ਸੀਨੇ ਤੇ ਲੱਗਦਾ, ਬੰਨਵਾਂ ਜ਼ਖਮ ਆ ਕੇ ਗਰਦਨ ਤੇ ਲੱਗਦਾ, ਗਸ਼ ਖਾ ਕੇ ਪਿੱਛੇ ਨੂੰ ਗਿਰ ਜਾਂਦਾ, ਨਬੀ ਪਾਕ ਦੇ ਖੈਮੇ ਦੇ ਅੰਦਰ ਗਿਰ ਜਾਂਦਾ। ਨਬੀ ਪਾਕ ਆਰਾਮ ਫਰਮਾਉਂਦੇ ਪਏ ਨੇ, ਇੰਜ ਨੀਂਦ ਤੋਂ ਬੇਦਾਰ ਹੋ ਕੇ ਨਬੀ ਪਾਕ ਨੇ ਆਪਣੇ ਯਾਰ ਜ਼ਿਆਦ ਵੱਲ ਵੇਖਿਆ, ਚਿਹਰੇ ਤੋਂ ਲੈ ਕੇ ਪਾਉਂ ਤੱਕ ਨਜ਼ਰਾਂ ਘੁਮਾਈਆਂ, ਪਾਉਂ ਤੋਂ ਲੈ ਕੇ ਚਿਹਰੇ ਤੱਕ ਨਜ਼ਰਾਂ ਘੁਮਾਈਆਂ। ਨਬੀ ਪਾਕ ਦੀਆਂ ਅੱਖਾਂ ਚੋਂ ਆਂਸੂ ਨਿਕਲ ਆਏ, ਯਾਰ ਜ਼ਿਆਦ ਤੈਨੂੰ ਦੀਨ ਵਾਸਤੇ ਇੰਨੀ ਜਨਾਬ ਜਿਸਮ ਦੇ ਉੱਤੇ ਕੱਟ ਖਾਣੇ ਪਏ ਨੇ। ਨਬੀ ਪਾਕ ਦੀਆਂ ਅੱਖਾਂ ਦੇ ਆਂਸੂ ਨਿਕਲਦੇ ਜਾ ਰਹੇ, ਨਬੀ ਪਾਕ ਪਿਆਰ ਕਰਦੇ ਪਏ ਨੇ ਆਪਣੇ ਯਾਰ ਦੇ ਨਾਲ। ਤਕਲੀਫ ਦੀ ਵਜ੍ਹਾ ਤੋਂ ਅੱਖਾਂ ਖੋਲਦਾ ਫੇਰ ਬੰਦ ਕਰਦਾ, ਫੇਰ ਖੋਲਦਾ ਫੇਰ ਬੰਦ ਕਰਦਾ। ਨਬੀ ਪਾਕ ਨੇ ਇੰਜ ਹੱਥ ਰੱਖ ਦਿੱਤਾ ਅੱਖਾਂ ਦੇ ਉੱਪਰ, ਰੋਂਦਿਆਂ ਰੋਂਦਿਆਂ ਹਲਕੀ ਜਿਹੀ ਆਵਾਜ਼ 'ਚ ਕਹਿੰਦਾ, ਸੋਹਣਿਆ ਹੱਥ ਸਾਈਡ 'ਤੇ ਕਰ ਲਓ, ਹੱਥ ਸਾਈਡ 'ਤੇ ਕਰ ਲਓ, ਮੈਂ ਦੁਨੀਆਂ ਤੋਂ ਜਾਂਦਿਆਂ ਜਾਂਦਿਆਂ ਤੁਹਾਡੀ ਜ਼ਿਆਰਤ ਕਰਦੇ ਹੀ ਦੁਨੀਆਂ ਤੋਂ ਜਾਣਾ ਚਾਹੁੰਦਾ ਵਾਂ। ਓਏ ਉਹਨਾਂ ਸਹਾਬਾ ਨਾ ਪੈਸਾ ਵੇਖਿਆ, ਉਹਨਾਂ ਸਹਾਬਾ ਨਾ ਜਨਾਬ ਆਪਣੀਆਂ ਸ਼ੋਰਤਾਂ ਵੇਖੀਆਂ, ਨਬੀ ਦੇ ਹੁਕਮ ਦੇ ਉੱਤੋਂ ਕੱਟ ਗਏ, ਜਾਨਾ ਕੁਰਬਾਨ ਕਰਕੇ ਚਲੇ ਗਏ ਨੇ। ਅੱਜ ਦੀਨ ਸੁਣਾਉਣਾ ਵੀ ਸੌਖਾ, ਦੀਨ ਜਨਾਬ ਅੱਗੇ ਪਹੁੰਚਾਉਣਾ ਵੀ ਸੌਖਾ, ਮੁਹਰਮ ਹੁਣ ਰੱਬੀ ਲਵਲ ਹੋਵੇ ਜਲਸੇ ਕਰਨੇ ਕਰਾਉਣੇ ਵੀ ਸੌਖੇ, ਪੱਖਿਆਂ ਦੇ ਨੀਚੇ ਤੁਸੀਂ ਵੀ ਬੈਠੇ ਅਸੀਂ ਵੀ ਬੈਠੇ, ਏਸੀਆਂ 'ਚ ਜਾ ਕੇ ਬੈਠ ਕੇ ਦੀਨ ਸੁਣਾਇਆ ਜਾਂਦਾ। ਉਦੋਂ ਉਹ ਟੁੱਟੀਆਂ ਜੀਆਂ ਸਫ਼ਾਂ ਦੇ ਉੱਤੇ ਨਮਾਜ਼ਾਂ ਪੜਿਆ ਕਰਦੇ, ਉਦੋਂ ਸਫ਼ਾਂ ਟੁੱਟੀਆਂ ਮਗਰ ਨਮਾਜ਼ੀ ਪੱਕੇ ਹੋਇਆ ਕਰਦੇ, ਅੱਜ ਸਫ਼ਾਂ ਪੱਕੀਆਂ ਪਰ ਨਮਾਜ਼ੀ ਕੱਚੇ ਹੋ ਗਏ। 92 ਜ਼ਖਮ ਖਾ ਕੇ ਕਹਿੰਦਾ, ਸੋਹਣਿਆ ਮੈਂ ਦੁਨੀਆਂ ਤੋਂ ਜਾਣਾ ਚਾਹੁੰਦਾ, ਤੁਹਾਡੀ ਜ਼ਿਆਰਤ ਕਰਦੇ ਹੀ ਜਾਣਾ ਚਾਹੁੰਦਾ ਵਾਂ। ਇੰਜ ਨਬੀ ਪਾਕ ਦੀ ਜ਼ਿਆਰਤ ਕਰਦਿਆਂ ਕਰਦਿਆਂ ਰੂਹ ਨਿਕਲ ਜਾਂਦੀ, ਦੁਨੀਆਂ ਤੋਂ ਚਲੇ ਜਾਂਦੇ। ਨਬੀ ਪਾਕ ਨੇ
ਉਹਦੀ ਕਬਰ ਦੇ ਅੰਦਰ ਉਤਰ ਕੇ ਆਪ ਆਪਣੇ ਗੋਡਿਆਂ ਨੂੰ ਨੀਚੇ ਰੱਖ ਕੇ ਉਹਨੂੰ ਕਬਰ 'ਚ ਉਤਾਰਿਆ। ਕਈ ਸਾਹਬੀ ਵੇਖ ਕੇ ਕਹਿੰਦੇ ਕਾਸ਼ ਦੀ ਜਗ੍ਹਾ ਜ ਅਸੀਂ ਹੁੰਦੇ ਨਬੀ ਪਾਕ ਆਪਣੇ ਹੱਥਾਂ ਨਾਲ ਕਬਰ 'ਚ ਉਤਾਰਦੇ। ਵੀਰ ਐਨ ਨਬੀ ਪਾਕ ਦੇ ਸਾਹਾਬਾ, ਵਫਾਦਾਰ ਸਾਹਾਬਾ, ਅੱਜ ਤੋਂ ਪਹਿਲੇ ਅਗਰ ਬੇਨਮਾਜ਼ੀ ਸੇ ਹੱਥ ਬੰਨ ਕੇ ਕਹਾਂਗਾ ਯਾਰ ਨਮਾਜ਼ੀ ਬਣ ਜਾ, ਨਹੀਂ ਪਤਾ ਜ਼ਿੰਦਗੀ ਦਾ ਐਨ ਸੋਚੀ ਇਕੱਤੀ ਬੱਤੀ ਸਾਲ ਦਾ ਵਾ, 40 ਸਾਲ ਦਾ ਵਾ, ਬੁੱਢਾ ਹੋਵਾਂਗਾ ਤੇ ਫੇਰ ਹੀ ਮੌਤ ਆਣੀ ਹੈ। ਜਵਾਨਾਂ ਨੂੰ ਵੀ ਮੌਤ ਨੇ ਨਹੀਂ ਛੱਡਿਆ, ਜਵਾਨੀ ਦੇ ਅੰਦਰ ਵੀ ਮੌਤ ਲੈ ਕੇ ਚਲੇ ਜਾਂਦੀ ਹੈ। ਇਸ ਕਰਕੇ ਕਦੀ ਨਾ ਸੋਚੀ ਕਿ ਜਦੋਂ ਬੁੱਢਿਆਂ ਹੋਵਾਂਗੇ ਵੇਖੀ ਜਾਏਗੀ, ਨਮਾਜ਼ੀ ਬਣ ਜਾ। ਅਗਰ ਕੋਈ ਇਸ ਮਜਮੇ ਦੇ ਅੰਦਰ ਸੂਦੀ ਕਾਰੋਬਾਰ ਕਰਨ ਵਾਲਾ ਬੈਠਾ ਹੈ, ਹੱਥ ਬੰਨ ਕੇ ਕਹਾਂਗਾ ਹਜ਼ਰਾਤ ਇਸ ਕੰਮ ਤੋਂ ਅੱਜ ਅੱਲਾ ਨਾ ਬੈਠ ਕੇ ਤੋਬਾ ਕਰ ਲੈ, ਤੂੰ ਜਾਣੈ ਯਾ ਰੱਬ ਜਾਣਦਾ, ਅੱਜ ਤੋਂ ਇਸ ਕੰਮ ਤੋਂ ਤੋਬਾ ਕਰ ਲੈ। ਅਗਰ ਕੋਈ ਰਿਸ਼ਵਤ ਲੈਣ ਵਾਲਾ ਦੇਣ ਵਾਲਾ ਬੈਠਾ, ਅੱਜ ਤੋਂ ਤੋਬਾ ਕਰ ਲੈ। ਵੀਰ ਜੀ ਮੈਂ ਹੱਥ ਬੰਨ ਕੇ ਅਦਬ ਨਾ ਮੁਹੱਬਤ ਨਾ ਕਹਾਂਗਾ, ਮੇਰਾ ਹੱਕ ਕੇ ਤੇਰੇ ਸਾਹਮਣੇ, ਅਗਰ ਮੈਂ ਹੱਥ ਬੰਨਾ ਤੇ ਤੂੰ ਮੰਨ ਲਵੇਂ ਅੱਲਾ ਦੇ ਹਾਂ, ਤੇਰੇ ਵਾਸਤੇ ਆਸਾਨੀਆਂ ਹੋਣਗੀਆਂ। ਅਗਰ ਕੋਈ ਗਲਤ ਹੋ ਗਿਆ ਅੱਜ ਤੋਂ ਬਾਅਦ ਅੱਲਾ ਦੇ ਕੋਲੋਂ ਮਾਫ਼ੀ ਮੰਗ ਲੈ। ਫਿਰ ਮੈਂ ਉਹਨਾਂ ਨੂੰ ਵੀ ਕਹਾਂਗਾ ਜਿਹੜੇ ਜਨਾਬ ਅੱਜ ਇਸ ਦੀਨ ਨੂੰ ਵੇਚਦੇ ਫਿਰਦੇ ਨੇ, 3 ਲੱਖ ਦਾ ਜੁਮਾ ਦੇਵਾਂਗਾ, 2 ਲੱਖ ਦਾ ਜੁਮਾ ਦੇਵਾਂਗਾ, ਵੱਡੀ ਗੱਡੀ 'ਚ ਆਉਣਾ, ਖਰਚਾ ਜ਼ਿਆਦਾ, ਖਰਚਾ ਜ਼ਿਆਦਾ ਦੇਵੋ। ਹਜ਼ਰਾਤ ਮੈਂ ਹੱਥ ਬੰਨ ਕੇ ਉਹਨਾਂ ਨੂੰ ਵੀ ਕਹਾਂਗਾ ਕਿ ਕਦੀ ਜ਼ਿੰਦਗੀ ਦੇ ਅੰਦਰ ਮੁਤਾਲਬਾ ਕਰਕੇ ਮਸਜਿਦਾਂ 'ਚ ਨਾ ਜਾਇਆ ਕਰੋ, ਮੁਤਾਲਬਾ ਕਰਕੇ ਜੁਮੇ ਨਾ ਪੜਾਇਆ ਕਰੋ, ਮੁਤਾਲਬਾ ਕਰਕੇ ਨਾ ਆਇਆ ਕਰੋ। ਕੀ ਤੁਸੀਂ ਇਹਨਾਂ ਦਿਆਂ ਜ਼ੇਨਾਂ ਦੇ ਅੰਦਰ ਪਾ ਕੇ ਜਾਓਗੇ ਜਦੋਂ ਆਪ ਹੀ ਮੁੱਕ ਮੁਕਾ ਕੇ ਆਓਗੇ। ਹੱਥ ਬੰਨ ਕੇ ਅਦਬ ਨਾ ਕਹਾਂਗਾ, 2-2, 4-4 ਲੱਖ ਰੁਪਈਆ ਲੈਣਾ ਛੱਡ ਦੇ ਅੱਧੋ ਅੱਧ ਦੇ ਆਉਣ ਵਾਲੇ ਹੋ, ਇਹਨਾਂ ਚੀਜ਼ਾਂ ਨੂੰ ਅੱਜ ਤੋਂ ਬਾਅਦ ਆਪਣੀ ਜ਼ਿੰਦਗੀ ਤੋਂ ਕੱਢ ਦੇ। ਮੈਂ ਕਸਮ ਉਠਾ ਕੇ ਕਹਿੰਦਾ ਅੱਲਾ ਨੇ ਸਾਰੀਆਂ ਚੀਜ਼ਾਂ ਦਿੱਤੀਆਂ, ਦੂਰ ਦੂਰ ਇਲਾਕਿਆਂ ਦੇ ਅੰਦਰ ਜੁਮੇ ਵੀ ਪੜਾਈ ਦੇ ਨੇ, ਜਲਸਿਆਂ ਤੇ ਵੀ ਜਾਈਦਾ, ਕੋਈ ਦੇ ਦੇਵੇ ਠੀਕ ਨਹੀਂ ਤੇ ਵਾਪਸ ਆ ਜਾਈਦਾ ਏ। ਕਦੀ ਜ਼ਿੰਦਗੀ ਦੇ ਅੰਦਰ ਮੁਤਾਲਬਾ ਨਹੀਂ ਕੀਤਾ ਇਸ ਤਰ੍ਹਾਂ ਦੀ ਜ਼ਿੰਦਗੀ ਬਣਾ, ਅੱਲਾ ਦੀ ਕਸਮ ਉਠਾ ਕੇ ਕਹਿਣਾ ਅੱਲਾ ਦੁਨੀਆ ਦੇ ਅੰਦਰ ਇੱਜ਼ਤਾਂ ਵੀ ਦੇਗਾ, ਸ਼ੋਹਰਤਾਂ ਵੀ ਦੇਗਾ, ਦੁਨੀਆ ਤੇ ਜਾਓਗੇ ਤੇ ਅੱਲਾ ਜੰਨਤ ਵੀ ਅਤਾ ਕਰੇਗਾ। ਇਹ ਕਿਹੜੇ ਸਹਾਬਾ ਜਿਹੜੇ ਇੱਕ ਮਰਤਬਾ ਸੂਟ ਪਹਿਨਦੇ, ਕਈ ਜਨਾਬ ਟਾਂਕੇ ਲੱਗੇ ਹੁੰਦੇ, ਕਈ ਕਈ ਜਗ੍ਹਾ ਤੋਂ ਉਹਨਾਂ ਦੇ ਕੱਪੜੇ ਫਟੇ ਹੁੰਦੇ, ਇੱਕੋ ਹੀ ਸੂਟ ਹੋਇਆ ਕਰਦਾ, ਉਹਨੂੰ ਧੋ ਕੇ ਸੁਕਾ ਕੇ ਫੇਰ ਪਾ ਕੇ ਮਸਜਿਦਾਂ 'ਚ ਆਇਆ ਕਰਦੇ। ਉਹ ਸਹਾਬਾ ਜਿੰਨਾ ਜਾਨਾਂ ਕੁਰਬਾਨ ਕੀਤੀਆਂ। ਆਖਰੀ ਬਾਤ ਤੇ ਮੈਂ ਆਪਣੀ ਬਾਤ ਨੂੰ ਮੁਕਾਉਂਦਾ ਜਾਵਾਂ। ਅੱਜ ਦਾ ਉੱਠ ਕਰਕੇ ਕਹਿੰਦਾ ਕਿ ਮਾਂ ਆਇਸ਼ਾ ਜਿਹੜੀ ਹੈ ਉਹਨੂੰ ਮੈਂ ਮਾਂ ਨਹੀਂ ਮੰਨਦਾ, ਮਾਂ ਆਇਸ਼ਾ ਨੂੰ ਮੈਂ ਮਾਂ ਨਹੀਂ ਮੰਨਦਾ। ਕਿਉਂ ਨਹੀਂ ਮੰਨਦਾ? ਕਹਿੰਦਾ ਸਿਰਫ ਮਾਂ ਖਦੀਜਾ ਤੇ ਮੈਂ ਮਾਂ ਖਦੀਜਾ ਨੂੰ ਮਾਂ ਮੰਨਣਾ। ਨਬੀ ਦੀਆਂ ਸਾਰੀਆਂ ਬੀਵੀਆਂ ਸਾਡੀਆਂ ਮਾਵਾਂ, ਅਸੀਂ ਉਹਨਾਂ ਸਾਰੀਆਂ ਨੂੰ ਮਾਂ ਮੰਨਿਆ, ਮਾਂ ਆਇਸ਼ਾ ਨੂੰ ਮਾਂ ਮੰਨਿਆ, ਮਾਂ ਹਫਸਾ ਨੂੰ ਮਾਂ ਮੰਨਿਆ, ਮਾਂ ਜੀ ਉਮੇ ਸਲਮਾ ਨੂੰ ਮਾਂ ਮੰਨਿਆ, ਮਾਂ ਜੀ ਉਮੇ ਸੌਦਾ ਨੂੰ ਮਾਂ ਮੰਨਿਆ, ਮਾਂ ਜੀ ਖਦੀਜਾ ਨੂੰ ਮਾਂ ਮੰਨਿਆ। ਨਬੀ ਪਾਕ ਦੀਆਂ ਸਾਰੀਆਂ ਬੀਵੀਆਂ ਸਾਡੀਆਂ ਮਾਵਾਂ, ਅਸੀਂ ਆਪਣੀਆਂ ਮਾਵਾਂ ਦੇ ਨਾਲ ਪਿਆਰ ਕਰਨੇ ਆ,
ਫਿਰ ਕੋਈ ਆਪਣੀ ਜ਼ੁਬਾਨ ਚ ਬੋਲ ਕੇ ਸਾਡੀ ਮਾਂ ਦੇ ਬਾਰੇ ਗੱਲ ਕਰੇ, ਅਸੀਂ ਉਹ ਜ਼ੁਬਾਨ ਖੈਂਚ ਕੇ ਕੁੱਤਿਆਂ ਦੇ ਅੱਗੇ ਪਾਣਾ ਵੀ ਜਾਣੇ ਆ, ਕਿਉਂਕਿ ਇਹ ਕਿਹੜੀਆਂ ਮਾਵਾਂ ਜਿਹੜੀਆਂ ਮਾਵਾਂ ਹਜ਼ਰਤ ਹਸਨ ਦੀ ਵੀ ਮਾਂ ਏ ਤੇ ਮਾਂ ਆਇਸ਼ਾ ਮਾਂ ਏ, ਹੁਸੈਨ ਵੀ ਮਾਂ ਮੰਨਦਾ ਤੇ ਮਾਂ ਆਇਸ਼ਾ ਨੂੰ ਮੰਨਦਾ। ਇਹ ਛੋਟੀ ਜਿਹੀ ਮਿਸਾਲ ਦੇਵਾਂ, ਗੱਲ ਮੁਕਾਵਾਂ। ਨਬੀ ਪਾਕ ਨੇ ਇੱਕ ਦਿਨ ਹੱਸਦੇ ਹੱਸਦਿਆਂ ਹਜ਼ਰਤ ਹਸਨ ਦੇ ਹੁਸੈਨ ਦੀ ਆਪਣੇ ਗੜ ਦੇ ਅੰਦਰ ਕੁਸ਼ਤੀ ਪੇ ਕਰਵਾਉਂਦੇ ਨੇ, ਨਬੀ ਪਾਕ ਦੇ ਦੋਨੋਂ ਨਵਾਸੇ ਲੜਦੇ ਪਏ ਨੇ। ਨਬੀ ਪਾਕ ਫਰਮਾਉਂਦੇ, ਹਸਨ ਬੇਟਾ ਇਧਰੋਂ ਫੜਨਾ, ਹਸਨ ਬੇਟਾ ਇਧਰੋਂ ਫੜਨਾ, ਹਸਨ ਐਸੇ ਪਕੜੋ, ਹਸਨ ਇੰਜ ਫੜਨਾ। ਨਬੀ ਪਾਕ ਕਹਿੰਦੇ ਪਏ ਨੇ, ਮਾਂ ਆਇਸ਼ਾ ਤਰਫ ਕੇ ਕਹਿੰਦੀਆਂ, ਸੋਨਿਆ ਹਸਨ ਨੂੰ ਕਹਿ ਰਹੇ ਹੋ, ਹੁਸੈਨ ਨੂੰ ਕਿਉਂ ਨਹੀਂ ਕਹਿੰਦੇ? ਸਾਡੇ ਵਾਸਤੇ ਤੇ ਦੋਨੋਂ ਹੀ ਬਰਾਬਰ ਨੇ। ਨਬੀ ਪਾਕ ਫਰਮਾਉਂਦੇ, ਹੁਸੈਨ ਨੂੰ ਜਿਬਰੀਲ ਕਹਿੰਦਾ ਪਿਆ ਏ, ਹੁਸੈਨ ਇੰਜ ਫੜਨਾ, ਇੰਜ ਫੜਨਾ, ਇੰਜ ਫੜਨਾ। ਮਾਂ ਕੋ ਨਾ ਰਿਆ ਗਿਆ, ਮਾਂ ਕਹਿੰਦੀ ਏ ਇਹਨੂੰ ਵੀ ਕਵੋ। ਫਿਰ ਕਹਿੰਦੇ, ਇਹਨਾਂ ਨੂੰ ਮੈਂ ਮਾਂ ਨਹੀਂ ਮੰਨਦਾ, ਮੈਂ ਕੀ ਕਹਿੰਦਾ? ਓਏ ਜ਼ਹਰਾ ਰਸੂਲ ਦੀ ਬੇਟੀ ਏ, ਆਇਸ਼ਾ ਰਸੂਲ ਦੀ ਬੀਵੀ ਏ, ਇਹ ਸ਼ਜਰਾ ਇੱਕੋ ਘਰ ਦਾ ਏ, ਇਸ ਗੱਲ ਤੋਂ ਮੁਨਕਰ ਸੜਦਾ ਏ, ਇਸ ਗੱਲ ਤੋਂ ਮੁਨਕਰ ਸੜਦਾ ਏ। ਆ ਤੈਨੂੰ ਦੱਸਾਂ ਮੈਂ, ਆਕਾ ਦੀਆਂ ਦੀਆਂ ਦਾ ਜ਼ੈਨਬ ਜ਼ਹਰਾ ਕਲਸੂਮ ਰੁਕਈਆ ਦਾ, ਹੈ ਦੀਆਂ ਪਾਕ ਰਸੂਲ ਦੀਆਂ, ਹੈਨ ਬਹਿਣਾ ਪਾਕ ਬਤੂਲ ਦੀਆਂ, ਹੈ ਗੁਲਸ਼ਨ ਮਦਨੀ ਸਰਵਰ ਦਾ, ਇਸ ਗੱਲ ਤੋਂ ਮੁਨਕਰ ਸੜਦਾ ਏ, ਇਸ ਗੱਲ ਤੋਂ ਮੁਨਕਰ ਸੜਦਾ ਏ। ਹੈਨ ਪੁੱਤਰ ਜੋ ਜ਼ਹਰਾ ਦੇ, ਹੈਦਰ ਦੀ ਉਹ ਨਿਸ਼ਾਨੀ ਏ, ਅਮੀ ਆਇਸ਼ਾ ਲੋਕੋ ਹਸਨੈਨ ਦੀ ਨਾਨੀ ਏ, ਅਮੀ ਆਇਸ਼ਾ ਲੋਕੋ ਹਸਨ ਦੀ ਨਾਨੀ ਏ। ਹੈਨ ਰੁਤਬਾ ਖਦੀਜਾ ਦਾ ਜਿਤਨਾ, ਹੈ ਰੁਤਬਾ ਖਦੀਜਾ ਦਾ ਜਿਤਨਾ, ਤੂੰ ਉਤਨਾ ਮਨ ਆਇਸ਼ਾ ਦਾ, ਹੈ ਰੁਤਬਾ ਜਿਤਨਾ ਖਦੀਜਾ ਦਾ, ਤੂੰ ਮਨ ਆਇਸ਼ਾ ਨੂੰ ਉਤਨਾ। ਇਹ ਰੋਲਾ ਸਾਰਾ ਸੜਦਾ ਏ, ਇਸ ਗੱਲ ਤੋਂ ਮੁਨਕਰ ਸੜਦਾ ਏ, ਇਸ ਗੱਲ ਤੋਂ ਮੁਨਕਰ ਸੜਦਾ ਏ। ਫਿਰ ਕਹੋਗੇ ਕਿ ਮੌਲਾਨਾ ਸਹਾਬਾ ਨੇ ਜਾਨਾਂ ਦਿੱਤੀਆਂ, ਸਹਾਬਾ ਨੇ ਇਸ ਦੁਨੀਆ ਤੋਂ ਕੱਟ ਕੱਟ ਕੇ ਚਲੇ ਗਏ, ਫਿਰ ਤਰੀਖੇ ਇਸਲਾਮ ਉਠਾ, ਨਬੀ ਪਾਕ ਦੀ ਬੇਟੀ ਵੀ ਪੇਟ ਦੇ ਉੱਤੇ ਨੇਜ਼ਾ ਲੱਗਾ, ਅਖਬਾਰ ਬਿਨ ਅਸਵਦ ਨੇ ਨੇਜ਼ਾ ਮਾਰਿਆ, ਦੁਨੀਆ ਤੋਂ ਚਲੀਆਂ ਗਈਆਂ। ਨਬੀ ਪਾਕ ਦੇ ਕਰੀਬ ਆਉਂਦੀਆਂ, ਜੇ ਪੇਟ ਦੇ ਉੱਤੇ ਕੱਪੜਾ ਬੰਨਿਆ ਹੋਇਆ, ਨਬੀ ਪਾਕ ਆਉਂਦੀਆਂ ਤੇ ਆ ਕੇ ਕਹਿੰਦੀਆਂ, ਸੋਨਿਆ ਬੁਲ ਆਸ ਮੱਕੇ ਦੀਆਂ ਹੱਦਾਂ ਤੱਕ ਛੱਡਣ ਆਏ ਸਨ, ਅਖਬਾਰ ਬਿਨ ਅਸਵਦ ਨੇ ਆ ਕੇ ਪੇਟ ਦੇ ਉੱਤੇ ਨੇਜ਼ਾ ਮਾਰਿਆ। ਨਬੀ ਪਾਕ ਅੱਲਾਹ ਦੇ ਕੋਲੋਂ ਦੁਆਵਾਂ ਕਰਦੇ, ਅੱਲਾਹ ਇਹਨੂੰ ਸ਼ਿਫਾਵਾਂ ਦੇ। ਫਿਰ ਨਬੀ ਪਾਕ ਦੀ ਬੇਟੀ ਉਹਨਾਂ ਜ਼ਖਮਾਂ ਦੇ ਅੰਦਰ ਦੁਨੀਆ ਤੋਂ ਚਲੇ ਜਾਂਦੀ ਹੈ। ਨਬੀ ਪਾਕ ਆਪਣੀ ਬੇਟੀ ਨੂੰ ਇੰਜ ਵੇਖੀ ਜਾਂਦੇ,
ਦੇ ਰੋਂਦਿਆਂ ਰੋਂਦਿਆਂ ਕਹਿੰਦੇ ਨੇ ਐਸ ਮੇਰੀ ਬੇਟੀ ਨੇ ਦੀਨ ਵਾਸਤੇ ਬੜੀਆਂ ਹੀ ਮੁਸ਼ਕਲਾਂ ਉਠਾਈਆਂ ਨੇ, ਮੇਰੀ ਬੇਟੀ ਨੇ ਦੀਨ ਵਾਸਤੇ ਬੜੀਆਂ ਹੀ ਮੁਸ਼ਕਲਾਂ ਉਠਾਈਆਂ ਨੇ, ਨਬੀ ਪਾਕ ਦੀ ਬੇਟੀ ਦੁਨੀਆਂ ਤੋਂ ਚਲੇਗੀ, ਐਸ ਦੀਨ ਦੇ ਉੱਤੋਂ ਜਾਨ ਕੁਰਬਾਨ ਕਰਕੇ ਚਲੇ ਗਈ, ਮਗਰ ਉਹਨਾਂ ਲੋਕਾਂ ਐਸ ਦੀਨ ਦੇ ਉੱਤੇ ਆਜ ਨਾ ਆਣ ਦਿੱਤੀ। ਵੀਰ ਜੀ ਐਸ ਮਜਮੇ ਦੇ ਅੰਦਰ ਜਾਮਿਆ ਮਸਜਿਦ ਸਤਾਰ ਦੇ ਅੰਦਰ ਆਉਣ ਵਾਲੇ ਮੇਰੇ ਵੀਰੋ, ਹੱਥ ਬੰਨ ਕੇ ਅਦਬ ਮੁਹੱਬਤ ਨਾ ਕਹਾਂਗਾ, ਆਪਣੇ ਘਰ ਦੇ ਅੰਦਰ ਜਾ ਕੇ ਆਪਣੀ ਬੀਵੀ ਤੇ ਆਪਣੀ ਬੇਟੀ ਨੂੰ ਕਹਿ ਦੇ, ਮੇਰੀ ਬੀਵੀ ਅਗਰ ਅੱਜ ਤੋਂ ਪਹਿਲੇ ਘਰ ਚੋਂ ਨਿਕਲਣੀ ਸੇ, ਬੇਪਰਦਾ ਹੋ ਕਰਕੇ ਨਿਕਲਣੀ ਸੇ, ਅੱਜ ਤੋਂ ਚਿਹਰੇ ਦਾ ਪਰਦਾ ਕਰਕੇ ਜਾਵੀ, ਅਗਰ ਮੇਰੀ ਆਪਣੀ ਬੇਟੀ ਦੇ ਸਿਰ ਤੇ ਹੱਥ ਰੱਖ ਕੇ ਕਹਵੀ, ਬੇਟਾ ਤੇਰੇ ਬਾਬੇ ਨੇ ਹੱਥ ਬੰਨ ਦਿੱਤੇ, ਘਰ ਦੇ ਅੰਦਰ ਜਦੋਂ ਵੀ ਕਦਮ ਬਾਹਰ ਰੱਖਣਾ, ਆਪਣੇ ਚਿਹਰੇ ਤੇ ਆਪਣੇ ਸਿਰ ਨੂੰ ਛੁਪਾ ਕੇ ਨਿਕਲਣਾ। ਮੈਂ ਪਿਛਲੇ ਦਿਨਾਂ ਦੇ ਅੰਦਰ ਇੱਕ ਵੀਡੀਓ ਵੇਖਣਾ ਪਿਆ ਸਾਂ ਟਿਕਟੋਕ ਦੇ ਉੱਪਰ, ਉਹਨਾਂ ਇੰਟਰਵਿਊ ਕੀਤਾ, ਬਹਿਣ ਤੇ ਭਾਈ ਆਪਸ ਦੇ ਅੰਦਰ ਇੱਕ ਦੂਸਰੇ ਨਾਲ ਗਲਤ ਤਲੁਕਾਤ ਬਣਾ ਲਿੱਤੇ, ਉਹਨੇ ਵੀ ID 2 ਨੰਬਰ ਬਣਾਈ, ਉਹਨੇ ਵੀ ਬਣਾਈ, ਆਪਸ ਦੇ ਅੰਦਰ ਦੋਸਤੀ ਹੋ ਗਈ, ਗੱਲਾਂ ਬਾਤਾਂ ਕਰਨ ਲੱਗ ਪਏ ਕਿ ਮੈਂ ਤੇਰੇ ਨਾਲ ਸ਼ਾਦੀ ਕਰਨਾ ਚਾਹੁੰਦਾ, ਲੜਕੀ ਵੀ ਮੰਨ ਗਈ, ਲੜਕਾ ਵੀ ਮੰਨ ਗਿਆ। ਇੱਕ ਮਹੀਨੇ ਤੱਕ ਗੱਲਾਂ ਚੱਲਦੀਆਂ ਰਹੀਆਂ, ਉਹਨੇ ਕਿਹਾ ਫਲਾਂ ਜਗ੍ਹਾ ਤੇ ਆ, ਉਸ ਜਗ੍ਹਾ ਤੇ ਲੜਕੀ ਵੀ ਪਹੁੰਚੀ, ਲੜਕਾ ਵੀ ਪਹੁੰਚ ਗਿਆ, ਜਦੋਂ ਜਾ ਕਰਕੇ ਵੇਖਿਆ ਦੋਨੋਂ ਸਕੇ ਬਹਿਣ ਬਾਈ ਨਿਕਲੇ। ਹਜ਼ਰਾਤ ਅਸੀਂ ਕਿੰਨਾ ਪਾਸਿਆਂ ਨੂੰ ਲਗੇ ਫਿਰਨੇ ਆ, ਟਿਕਟੋਕ ਨੇ ਜ਼ਿੰਦਗੀ ਬਰਬਾਦ ਕਰ ਦਿੱਤੀ, ਅੱਜ ਉੱਠ ਕਰਕੇ ਕਹਿੰਦਾ ਟਿਕਟੋਕ ਤੋਂ ਮੈਂ ਲੱਖਾਂ ਰੁਪਈਆ ਕਮਾਉਣਾ, ਯੂਟਿਊਬ ਚੈਨਲ ਤੋਂ ਮੈਂ ਪੈਸੇ ਕਮਾਉਣਾ, ਆਪਣੀ ਬੀਵੀ ਨੂੰ ਲਿਆ ਕੇ ਵੀਡੀਓ ਹੀ ਬਣਵਾਉਣਾ ਨਾ, ਫਨੀ ਵੀਡੀਓ ਬਣਾਉਂਦੇ ਆ, ਅਪਲੋਡ ਕਰਨੇ ਆ, ਫਿਰ ਜਨਾਬ ਪੈਸਾ ਆਉਂਦਾ। ਕੋਈ ਲਿਆ ਕਰਕੇ ਆਪਣੀਆਂ ਬੇਟੀਆਂ ਨੂੰ ਯੂਟਿਊਬ ਦੇ ਉੱਤੇ ਲਿਆ ਕਰਕੇ ਟਿਕਟੋਕ ਦੇ ਉੱਪਰ ਵੀਡੀਓ ਬਣਾ ਕੇ ਅਪਲੋਡ ਕਰਕੇ ਪੈਸਾ ਕਮਾ ਕੇ ਕਹੇ ਕਿ ਮੌਲਾਨਾ ਪੈਸਾ ਹੀ ਕਮਾਉਣਾ, ਵੇ ਐਸੇ ਪੈਸੇ ਨੂੰ ਅੱਗ ਲਾ ਕਰਕੇ ਸਾੜ ਜਿੰਨੇ ਤੇਰੀ ਗੈਰਤ ਤੇ ਇੱਜ਼ਤ ਨੂੰ, ਜਨਾਬ ਇੰਨਾ ਜਨਾਬ ਲੋਕਾਂ ਦੀਆਂ ਨਜ਼ਰਾਂ ਤੱਕ ਲੈ ਆਉਂਦਾ, ਤੇਰੀ ਬੇਟੀ ਦੀ ਇੱਜ਼ਤ ਮਹਿਫੂਜ਼ ਨਾ ਰਹੀ, ਤੇਰੀ ਬੀਵੀ ਦੀ ਇੱਜ਼ਤ ਮਹਿਫੂਜ਼ ਨਾ ਰਹੀ। ਤੂੰ ਕਹਿੰਦਾ ਕਿ ਮੌਲਾਨਾ ਕੋਈ ਗੱਲ ਨਹੀਂ, ਪੈਸਾ ਕਮਾਉਣ ਵਾਸਤੇ ਕਰਨਾ, ਵੇ ਇਸ ਤਰ੍ਹਾਂ ਦਾ ਲੱਖਾਂ ਰੁਪਈਆ ਕਮਾਇਆ ਤੇਰੇ ਕਿਸੇ ਖਾਤੇ ਨਹੀਂ ਹੋ ਜਾਏਗਾ, ਹਾਂ ਹਾਂ ਅੱਲਾ ਦੇ ਹਾਂ ਤੂੰ ਮੁਜਰਮ ਬਣ ਜਾਏਗਾ, ਅੱਲਾ ਦੇ ਹਾਂ ਜਾਏਗਾ ਤੇ ਤੈਨੂੰ ਸਜ਼ਾਵਾਂ ਮਿਲਣਗੀਆਂ। ਕਿਉਂ? ਕਿਉਂਕਿ ਤੂੰ ਅੱਜ ਆਪਣੀ ਬੇਟੀ ਨੂੰ ਟਿਕਟੋਕ ਪੜਿਆ ਪਿਆ ਏ, ਜਵਾਨ ਬੇਟੀਆਂ ਨੂੰ ਲਿਆ ਕੇ ਵੀਡੀਓ ਬਣਾਉਂਦੇ, ਆਪਣੀ ਬਹੂ ਨੂੰ ਲਿਆ ਕਰਕੇ ਵੀਡੀਓ ਬਣਾਉਂਦੇ, ਫਿਰ ਆਪਣੀਆਂ ਬੀਵੀਆਂ ਦੇ ਨਾਲ ਵੀਡੀਓ ਬਣਾ ਕੇ ਅਪਲੋਡ ਕਰਦੇ ਨੇ ਕਿ ਹੋਰ ਤੁਹਾਨੂੰ ਪਤਾ ਕੋਈ ਕੰਮ ਨਹੀਂ ਚੱਲਦਾ। ਇਸੇ ਤਰ੍ਹਾਂ ਅਸੀਂ ਆਪਣਾ ਜਨਾਬ ਸਰਕਟ ਤੇ ਚਲਾਉਣਾ, ਇਸ ਤਰ੍ਹਾਂ ਨਾਲੋ ਇਸ ਤਰ੍ਹਾਂ ਦੇ ਕਮਾਨ ਨਾਲੋ ਭੁੱਖਾ ਮਰ ਜਾ ਉਹ ਬਿਹਤਰ ਹੈ, ਇਸ ਤਰ੍ਹਾਂ ਦੀ ਹਰਾਮ ਦੀ ਕਮਾਈ ਨਾ ਕਮਾਵੀਂ। ਔਲਾ ਮਾਂ ਨੂੰ ਵੇਖੋ ਮਸਾਜਿਦ ਦੇ ਅੰਦਰ ਜਾ ਕਰਕੇ ਨਮਾਜ਼ਾਂ ਪੜ੍ਹਾਉਣ ਵਾਲਾ ਕਾੜੀ, ਜਿਹੜਾ ਸੁਬਾ ਸ਼ਾਮ ਬੱਚਿਆਂ ਨੂੰ ਸਪਾੜਾ ਵੀ ਪੜ੍ਹਾਏਗਾ, ਪੰਜੋ ਵਕਤ ਨਮਾਜ਼ਾਂ ਵੀ ਪੜ੍ਹਾਏਗਾ, ਉਹਨੂੰ ਜਾ ਕਰਕੇ ਪੁੱਛੋ ਤਨਖਾਹ ਕਿਤਨੀ ਹੈ, 10,000 ਜਾਂ 15,000, ਹੱਦ ਅਗਰ ਕਿਸੇ ਦੀ ਹੋਏਗੀ 20,000, ਉਹ ਜਿਹਦੇ ਘਰ ਦੇ ਅੰਦਰ 6-7 ਬੱਚੇ ਵੀ ਹੁੰਦੇ ਨੇ, ਉਹ ਉਹਨਾਂ ਦਾ ਪੇਟ ਪਾਲਦਾ,
ਕਿਉਂ? ਕਿਉਂਕਿ ਉਹਦਾ ਤਵੱਕਲ ਰੱਬ ਤੇ ਹੁੰਦਾ। ਜਿਹਦਾ ਤਵੱਕਲ ਰੱਬ ਤੇ ਹੋਵੇ, ਰੱਬ ਆਪ ਹੀ ਮਦਦ ਕਰਦਾ। ਹਜ਼ਰਾਤ, ਐਵੇਂ ਨਾ ਇਹਨਾਂ ਕੰਮਾਂ ਦੇ ਅੰਦਰ ਪਵੀ, ਗਲਤ ਕੰਮਾਂ ਦੇ ਅੰਦਰ ਜਾ ਕੇ ਆਪਣੀ ਬਹਿਣ, ਬੇਟੀ, ਬੀਵੀ ਦੀ ਇੱਜ਼ਤ ਦਾ ਸੌਦਾ ਨਾ ਕਰੀ। ਅਗਰ ਭੁੱਖਾ ਮਰਨਾ ਪਵੇ, ਮਰ ਜਾਵੀਂ, ਗੈਰਤ ਦੇ ਨਾਲੋਂ, ਗੈਰਤ ਦੇ ਅੰਦਰ ਰਵੀ, ਗੈਰਤ ਦੇ ਜਨਾਬ ਬਗੈਰਤੀ ਵਾਲੇ ਮਾਮਲੇ ਦੇ ਅੰਦਰ ਨਾ ਆਵੀ। ਅੱਲਾਹ ਕੋ ਦੁਆ ਹੈ, ਜੋ ਸੁਨਿਆ ਜੋ ਸੁਨਾਇਆ ਲਾ ਅਮਲ ਦੀ ਤੋਫੀਕ ਅਤਾ ਫਰਮਾਏ। ਵਾ ਆਖਿਰੁ ਦਾਵਾਨਾ ਅਨਿਲ ਹਮਦੁਲਿਲਾਹ ਰੱਬਿਲ ਆਲਮੀਨ।